सत श्री अकाल दोस्तों, 90.8 मेगाहर्ट्ज़ एफएम कम्युनिटी रेडियो गुरु नानक देव इंजीनियरिंग कॉलेज लुधियाना प्रोग्राम चल रहा एक मुलाकात ते अज साडे स्टूडियो विच पहुंचे ने सिमरजीत सिंह। सिमरजीत बारे दस दिए कि सिमरजीत साडा गुरु नानक देव इंजीनियरिंग कॉलेज का स्टूडेंट है जी। 2020 सिविल इंजीनियरिंग की डिग्री कंप्लीट की, उदू बाद जिहड़ियां पलंगा पट्टियां ने उहनूं आपां सारे जाणदे हां। सब तो वड्डी गल ओह मूवीज ओह स्टार्स जिहड़ी साडे लई बड़ी बड़ी अचीवमेंट मनी जाती है, उन्होंने नाल सिमरजीत काम करता है। यानी उन्हों की ड्रेस डिजाइनिंग की गल करिए, उन्होंने टर्बन स्टाइलिंग की गल करिए, इनफैक्ट मूवी के एक्टिंग करने की गल करिए। गल यही है कि सिमरजीत सिविल इंजीनियरिंग करके सिविल के खेत्र वाल नहीं गया, गल जिंदगी दी पुलंगा पुट के मंजिल हासिल करनी या मंजिल वाल वधना, वह सिमरजीत कर रहा है। सिमरजीत तुहाडा पहला तो तहे दिलों स्वागत। वैसे तुसीं परिवार चो जिवें तुहानूं मैनूं ऐ लगदा वी सिमरजीत नूं मैं ही कह रहा वी तुसीं ਆਪਦੇ ਘਰ ਚ ਮਹਿਮਾਨ ਬਣੇ ਹੋ, ਮਹਿਮਾਨ ਨਹੀਂ ਸਾਡੇ ਬੱਚੇ ਹੋ ਤੁਸੀਂ। ਥੈਂਕ ਯੂ ਸੋ ਮਚ ਸਰ, ਕੁਝ ਸ਼ਬਦ ਮੇਰੇ ਲਈ ਕਹਿਣ ਲਈ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬਹੁਤ ਸੋਹਣਾ ਮੇਰੇ ਲਈ ਤੁਸੀਂ ਬੋਲੇ, ਸੋ ਥੈਂਕ ਯੂ ਸੋ ਮਚ। ਸਭ ਤੋਂ ਪਹਿਲਾਂ ਮੈਂ ਆਪਣੇ ਜੀ ਐਨ ਈ ਕਾਲਜ ਦਾ ਜੀ ਸੋ ਉਸਤਾਦ ਨਿਰਮਲ ਧਾਲੀਵਾਲ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹਨਾਂ ਦੀ ਬਦੌਲਤ ਕਾਲਜ ਦੀ ਬਦੌਲਤ ਅੱਜ ਮੈਂ ਤੁਹਾਡੇ ਨਾਲ ਬੈਠਾ ਜੀ। ਬੜਾ ਮਾਣ ਮਹਿਸੂਸ ਹੁੰਦਾ ਸਿਮਰਜੀਤ, ਕਿਉਂਕਿ ਤੁਸੀਂ ਜ਼ਿੰਦਗੀ ਦੇ ਜਿੱਥੇ ਵੀ ਮੁਕਾਮ 'ਚ ਜਾ ਰਹੇ ਹੋ ਜਾਂ ਪਰਮਾਤਮਾ ਕਰੇ ਹਾਲੇ ਤਾਂ ਹੋਰ ਬਹੁਤ ਉੱਚੀਆਂ ਪਲਾਂਘਾਂ ਪੱਟਣੀਆਂ ਨੇ, ਤੁਸੀਂ ਹਰ ਥਾਂ 'ਤੇ अपने प्यारे इंस्टीट्यूट का नाम गुरु नानक देव इंजीनियरिंग कॉलेज का हर वेले नाम लैंदे आ। आपां दर्शकों आपां जरूर देखते दे भी होंगे हमेशा भी सिमरजीत उन्हां दी जिथे भी कितने इंटरव्यू आती है सिमरजीत सब तो पहला गुरु नानक देव इंजीनियरिंग कॉलेज का नाम लैंदा, उदू बाद जिन्हां तों इन्होंने सिक्ख्या लिती है धालीवाल साहब होरां तों उन्हां दा भी नाम लैंदा, वो लैना भी चाहिए चंगी गल। और सिमरजीत आए हैं भी जिहड़े बंदे तुहानूं हाले बाले चंगी तरह नहीं जाणदे, आपां उन्हां बारे उन्हां नूं आपां जरूर दसणा भी सिमरजीत ने 2020 दे विच सिविल इंजीनियरिंग पूरी कीती, उदू मगरों फिर फिल्मों वाल तुर पे। पर मैनू इन्ना चेते है भी जदों सिमरजीत साडे कोले पढ़दा हुंदा सीगा उदों स्टेज ते बखूबी तुहाडी एक्टिंग देखी है, तुहाडी एक्टिंग स्किल सारे नूं जाणदे आ, तुसीं लिखदे बहुत सोहणा हो, ते फिल्मों वाल रुझान या फिल्मों वाल पहुँच किहड़े पासे किहड़े तरीके लभे, उह मेरे पुछण दा कारण इह आ कि जिहड़ी इह रस्ता ना मैनूं लगदा इह कंडियाली रस्ता आ, एड्डा सौखा नहीं हैगा, बिल्कुल देखण नूं लगदा वी उह भाई एड्डी वड्डी स्क्रीन ते बंदा आउंदा आ, पर इहदे च वैसे औकड़ा तां हर फील्ड च ही आ, पर इह च मैं लगदा औकड़ा अड्ड तरीके दी होणगीआं। सो सिमरजीत उहनां दा किवें रुझान बणिआ वी आपां फिल्मां वल किवें पहुंचे किवें? 2020 तो सर डिग्री पास आउट करन तों बाद कॉलेज दे विच वी 4 साल कीता रही, कॉलेज दी थिएटर कीता 4 साल रेगुलर, सो 4 साल दे विच 2 साल आखरी यूनिवर्सिटी दा बेस्ट एक्टर रहा जी, है ना जी। सो विजन क्लीयर होण लग गया सीगा मैनू कि मैं जाणा तां पंजाबी इंडस्ट्री च जाणा, है ना। सो 20 बैच पास आउट होण तों बाद लॉकडाउन आ गया, सो महाराज ने कृपा की, लॉकडाउन दे विच इंटरव्यू बहुत सुनिया जी हर एक आर्टिस्ट दी हर एक डायरेक्टर दी, सो उत्थों फिर ਮੈਂ ਵਾਹੀ ਮੈਂ ਅਸਲ 'ਚ ਮੇਰਾ ਨਾ ਫੋਨ ਕਰੀ ਤਾਂ ਧਿਆਨ ਜਾਈ ਜਾਂਦਾ ਸੀਗਾ ਕਿ ਮੈਨੂੰ ਸੀ ਬਹੁਤ ਸਾਰੇ ਬੰਦੇ ਲਾਈਵ ਬੈਠੇ ਹੁੰਦੇ, ਕਈ ਵਾਰੀ ਤੁਹਾਨੂੰ ਸੁਣਦਾ ਵੀ ਚਾਹੁੰਦੇ ਆ ਜਾਂ ਤੁਹਾਡੇ ਬਾਰੇ ਸਵਾਲ ਵੀ ਪੁੱਛਣਾ ਚਾਹੁੰਦੇ ਸੀਗੇ, ਤਾਂ ਕਰਕੇ ਮੈਂ ਪਿਆਰੇ ਦਰਸ਼ਕੋ ਮੈਂ ਥੋੜ੍ਹਾ ਫੋਨ 'ਤੇ ਨਹੀਂ ਧਿਆਨ ਦਿੱਤਾ ਸੀਗਾ, ਸੋ ਸੋਰੀ, ਮੈਂ ਇਸ ਗੱਲ ਦੀ ਮਾਫ਼ੀ ਚਾਹੁੰਦਾ ਜੀ। ਸਿਮਰਜੀਤ ਆਪਣੀ ਗੱਲ ਆਪਾਂ ਕੰਟੀਨਿਊ ਕਰੀਏ ਜੀ ਜੀ ਨਹੀਂ ਬਿਲਕੁਲ ਸਰ, ਤੁਸੀਂ ਜੋ ਸਵਾਲ ਦਰਸ਼ਕ ਸਾਡੇ ਪੁੱਛਣਗੇ ਆਪਾਂ ਉਹਨਾਂ ਦਾ ਜਵਾਬ ਦੇਵਾਂਗੇ ਜੀ, ਸੋ ਤੁਸੀਂ ਬਿਲਕੁਲ ਦੇਖਿਓ। ਸੋ ਮੈਂ ਗੱਲ ਕਰ ਰਿਹਾ ਸੀਗਾ ਜੀ, ਹਾਂਜੀ, ਆਪਾਂ ਇਸ ਇੰਡਸਟਰੀ ਦੇ ਵਿੱਚ ਐਂਟਰੀ ਦੀ, ਹੈ ਨਾ, ਸੋ ਬਹੁਤ ਵੱਡਾ ਚੈਲੰਜ ਹੁੰਦਾ ਜੀ ਆਰਟਿਸਟ ਦੇ ਲਈ ਇੱਕ ਇੰਡਸਟਰੀ ਦੇ ਵਿੱਚ, ਹੈ ਨਾ, ਕਿਵੇਂ ਤੁਸੀਂ ਪੈਰ ਰੱਖਦੇ ਹੋ। ਸੋ ਜਦੋਂ ਮੈਂ ਲੋਕਡਾਊਨ ਦੀ ਗੱਲ ਕਰ ਰਿਹਾ ਸੀਗਾ ਉੱਥੇ ਇੰਟਰਵਿਊ ਬਹੁਤ ਸੁਣੀ, ਹੈ ਨਾ ਜੀ। ਸੋ ਇੱਕ ਇੰਟਰਵਿਊ ਮੈਂ ਸੁਣੀ ਜਰਨੈਲ ਸਿੰਘ ਜੀ, ਹਾਂਜੀ, ਜਿਹੜੇ ਪੰਜਾਬੀ ਕਲਾਕਾਰ ਨੇ ਮੂਵੀ ਵਿੱਚ ਬਹੁਤ ਆਉਂਦੇ ਆ ਜੀ ਜੀ, ਉਹ ਓਨਰ ਨੇ ਜੀ ਵਿਰਾਸਤ ਫਿਲਮ ਦੇ, ਓਕੇ ਜੀ। ਸੋ ਰਿਦਮ ਵੋਇਸ ਨਾਲ ਵੀ ਉਹ ਕੰਮ ਕਰ ਰਹੇ ਨੇ ਜੀ। ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਕਿ ਅਸੀਂ ਆਪਣੀ ਪ੍ਰੋਡਕਸ਼ਨ ਦੇ ਵਿੱਚ ਸਾਫਤ ਸੂਰਤ ਸਰਦਾਰ ਸਿੱਖ ਲੈਂਦੇ ਹਾਂ। ਸੋ ਜਦੋਂ ਮੈਂ ਇਹ ਚੀਜ਼ ਸੁਣੀ ਤਾਂ ਮੈਂ ਤਾਂ ਬਹੁਤ ਖੁਸ਼ ਹੋਇਆ ਜੀ, ਮੈਂ ਕਿਹਾ ਜੀ ਇਹ ਬਹੁਤ ਵੱਡੀ ਗੱਲ ਆ ਕਿ ਇੱਕ ਮੈਂ ਵੀ ਗੁਰਸਿੱਖ ਪਰਿਵਾਰ ਤੋਂ ਹਾਂ, ਸੋ ਜਰਨੈਲ ਸਿੰਘ ਜੀ ਵੀ ਇੱਕ ਗੁਰਸਿੱਖ ਹੈਗੇ ਨੇ, ਸਾਫਤ ਸੂਰਤ ਨੇ, ਸੋ ਮੇਰੇ ਲਈ ਬਹੁਤ ਸੌਖਾ ਹੋ ਜੂ ਜੇ ਮੈਂ ਇਹਨਾਂ ਦੇ ਥਰੂ ਇੰਡਸਟਰੀ 'ਚ ਜਾਣਾ। ਯਾਨੀ ਪਹਿਲਾਂ ਪਹਿਚਾਣ ਨਹੀਂ ਸੀਗੀ? ਬਿਲਕੁਲ, ਸਿਰਫ ਇੰਟਰਵਿਊ ਤੋਂ ਆਈਡੀਆ ਆਇਆ ਵੀ ਬਾਈ ਉਹਨਾਂ ਨੂੰ ਮਿਲਣਾ ਹੈ ਜੀ, ਕਿਉਂਕਿ ਉਹਨਾਂ ਨੇ ਜੋ ਗੱਲ ਕਹੀ ਸੀ ਕਿ ਆਪਾਂ ਸਰਦਾਰ ਮੁੰਡੇ ਰੱਖਾਂਗੇ, ਫਿਰ ਚਲੋ ਉਹਨਾਂ ਨੂੰ ਮੈਂ ਜ਼ਿਕਰ ਕੀਤਾ, ਮੈਂ ਕਿਹਾ ਸਰ ਇੱਦਾਂ ਕਰਕੇ ਮੈਂ ਤੁਹਾਡੇ ਤੱਕ ਆਉਣਾ ਚਾਹੁੰਦਾ, ਤੁਸੀਂ ਦੱਸੋ। ਉਸ ਟਾਈਮ ਉਹ UK ਸ਼ੂਟ ਕਰ ਰਹੇ ਸੀਗੇ ਜੀ ਕੋਈ ਫਿਲਮ,
ਸੋ ਚਲੋ ਇੱਥੇ ਆਏ ਤੇ ਮੈਂ ਤੇ ਇੱਕ ਮੇਰੇ ਨਾਲ ਉਹਨੇ ਵੀ ਮੁੰਡੇ ਨੇ ਥੀਏਟਰ ਕੀਤਾ ਸਨੀ ਚੀਮਾ ਜੀ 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 ਸੋ ਉਹਦਾ ਵੀ ਬਹੁਤ ਮੇਰੇ ਤੇ ਹੱਥ ਹੈ ਜੀ ਇੱਥੇ ਤੱਕ ਸਨੀ ਉਹਨੇ ਆਪਣੇ ਜੀਐਨਈ ਦੇ ਸਟੂਡੈਂਟ ਰਹੇ ਜੀ ਜੀ ਰਾਈਟ ਜੀ ਜੀ ਇਲੈਕਟ੍ਰੀਕਲ ਉਹਦਾ ਵੀ 16 ਤੋਂ 20 ਬੈਚ ਪਾਸ ਆਊਟ ਹੈ ਜੀ ਅੱਜ ਕੱਲ ਉਹ ਸਰੀ ਉੱਥੇ ਚਲ ਗਿਆ ਕੈਨੇਡਾ ਦੇ ਵਿੱਚ ਜੀ ਸੋ ਅਸੀਂ ਦੋਵੇਂ ਗਏ ਜੀ ਉੱਥੇ ਚੱਲਦੇ ਚਲਾਉਂਦੇ ਚਲੋ ਜਰਨੈਲ ਭਾਜ ਨੂੰ ਮਿਲੇ ਫਿਰ ਉਹਨਾਂ ਦੇ ਥਰੂ ਇੰਡਸਟਰੀ ਦੇ ਵਿੱਚ ਮੈਨੂੰ ਮੌਕਾ ਮਿਲਿਆ ਜੀ ਤੇ ਜਰਨੈਲ ਭਾਜ ਨੇ ਮਤਲਬ ਤੁਹਾਨੂੰ ਮਿਲਦੇ ਸਾਰੇ ਕਿਹਾ ਵੀ ਬਾਈ ਤੈਨੂੰ ਮੂਵੀਜ਼ 'ਚ ਕੰਮ ਦੇਣਾ ਮੈਨੂੰ ਇਹ ਸੁਪਨਿਆਂ ਦੀ ਵਾਲੀ ਗੱਲ ਆਦੀ ਕਿ ਤੁਹਾਨੂੰ ਰਾਈਟ ਵੇ ਕੰਮ ਮਿਲਣਾ ਆਏ ਤੂੰ ਇਟਸ ਈਜ਼ੀ ਬਿਲਕੁਲ ਜੀ ਪਰ ਫਿਰ ਵੀ ਤੁਹਾਡੀ ਬਾਹ ਐ ਫਾੜੀ ਵੀ ਚੱਲ ਪੁੱਤ ਆ ਜਾ ਤੁਰ ਤੂੰ ਨਹੀਂ ਬਿਲਕੁਲ ਜੀ ਉੱਥੋਂ ਬਸ ਇਹੀ ਜਦੋਂ ਉਹਨਾਂ ਨੂੰ ਮਿਲੇ ਫਸਟ ਟਾਈਮ ਉਹਨਾਂ ਨੇ ਇਹ ਚੀਜ਼ ਮਤਲਬ ਦੇਖ ਲਈ ਸੀਗੀ ਮੇਰੀ ਕਿ ਮਿਹਨਤ ਨਹੀਂ ਤੂੰ ਛੱਡਣੀ ਕਹਿੰਦੇ ਤੂੰ ਮੈਨੂੰ ਇਹ ਲੱਗ ਰਿਹਾ ਕਿ ਤੂੰ ਮਿਹਨਤ ਕਰੇਗਾ ਸੋ ਹੈ ਨਾ ਇੰਡਸਟਰੀ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਨਾ ਜੀ ਤੁਹਾਡੀ ਮਿਹਨਤ ਦਾ ਮੁੱਲ ਬਹੁਤ ਆ ਸੋ ਮੈਨੂੰ ਲੱਗਦਾ 4-5 ਸਾਲ ਤਾਂ ਤੁਸੀਂ ਇਕੱਲੀ ਮਿਹਨਤ ਕਰੋਗੇ ਤੁਹਾਨੂੰ ਨਾਮ ਵਗੈਰਾ ਤਾਂ ਬਹੁਤ ਜ਼ਰੂਰੀ ਗੱਲ ਸਮਾਂ ਲੱਗਦਾ ਸਿਮਰਜੀਤ ਨੂੰ ਹੁਣ ਲੇਟੈਸਟ ਮੂਵੀ ਜਿਹੜੀ ਅੱਜ ਕੱਲ੍ਹ ਸਿਨੇਮਾ ਘਰਾਂ 'ਚ ਲੱਗੀ ਹੈ ਜਿਉਣੇ ਮੌੜ ਦੀ ਗੱਲ ਕਰੀਏ ਜੀ ਜੀ ਆ ਬੌਂਡ ਮੂਵੀ ਦੇ ਵਿੱਚ ਤੁਸੀਂ ਜਿਹੜੀ ਡਰੈਸ ਡਿਜ਼ਾਈਨਿੰਗ ਆ ਉਹਦੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਬਿਲਕੁਲ ਉਹ ਤੋਂ ਬਾਅਦ ਜਿਹੜੀ ਪੱਗਾਂ ਦੀ ਸਟਾਈਲਿੰਗ ਆ ਪੱਗਾਂ ਬੰਨਣੀਆਂ ਕਿਵੇਂ ਆ ਜੀ ਉਸ ਵੇਲੇ ਦੇ ਵਿੱਚ ਲੋਕ ਕਹਿਣ ਜੀ ਪੱਗਾਂ ਬੰਨਦੇ ਸੀਗੇ ਜੀ ਪਹਿਲਾਂ ਤਾਂ ਸਿਰਫ ਉਹਦੀ ਰਿਸਰਚ ਕਰਨੀ ਉਸ ਤੋਂ ਬਾਅਦ ਉਹ ਪੱਗਾਂ ਬੰਨਣੀਆਂ ਜੀ ਜੀ ਜੇ ਦੋ ਅੱਡ ਅੱਡ ਗਰੁੱਪ ਆ ਉਹ ਉਹਨਾਂ ਦੋਹਾਂ ਦੀ ਪਹਿਚਾਣ ਬਣਾਉਣੀ ਕਿ ਇਸ ਪੱਗ ਦਾ ਸਟਾਈਲ ਇਸ ਗਰੁੱਪ ਨਾਲ ਲਿੰਕ ਆ ਉਹਦੀ ਰਿਸਰਚ ਵਰਕ ਦੇ ਵਿੱਚ ਵੀ ਤੁਸੀਂ ਹਿੱਸਾ ਲਿੱਤਾ ਬਿਲਕੁਲ ਸਰ ਉਹੀ ਗੱਲ ਜੀ ਤੁਹਾਡੇ ਹਰ ਇੱਕ ਫਿਲਮ ਨੂੰ ਜਦੋਂ ਆਪਾਂ ਕਰਦੇ ਨਾ ਜੀ ਉਹ ਉਦੋਂ ਸੌਖੀ ਹੋ ਜਾਂਦੀ ਆ ਜਦੋਂ ਤੁਸੀਂ ਕਿਸੇ ਫਿਲਮ ਦੇ ਥੀਮ ਨੂੰ ਸਮਝ ਜਾਂਦੇ ਆ ਕਿ ਫਿਲਮ ਕਹਿਣਾ ਕੀ ਚਾਹੁੰਦੀ ਆ ਹੁਣ ਜੋ ਸਾਡੇ ਫਿਲਮ ਦਾ ਥੀਮ ਸੀਗਾ ਕਿ ਉਹ ਪੁਰਾਣੀ ਜਦੋਂ ਜਿਉਣਾ ਸੀਗਾ ਜੀ ਹੈ ਨਾ ਉਹ ਟਾਈਮ ਦਾ ਸੀਗਾ ਸੋ ਇੱਕ ਡੋਗਰ ਦੀ ਅਲੱਗ ਅਸੀਂ ਪੱਗ ਰੱਖੀ ਹੈ ਜਿਉਣਾ ਗੈਂਗ ਦੀ ਅਲੱਗ ਪੱਗ ਰੱਖੀ ਹੈ ਹਨਾ ਜੀ ਸੋ ਇਹਦੇ ਵਿੱਚ ਰਿਸਰਚ ਵੀ ਇਹਦੀ ਬਹੁਤ ਹੋਈ ਹੈ ਜੀ ਤੁਹਾਨੂੰ ਪੱਗਾਂ ਬੰਨਣ ਦਾ ਚਲੋ ਪੱਗ ਤੁਸੀਂ ਹੁਣ ਵੀ ਬਹੁਤ ਸੋਹਣੀ ਬੰਨਦੇ ਹੋ ਵੈਸੇ ਸ਼ੁਰੂ ਕਾਲਜ ਤੋਂ ਵੀ ਤੁਸੀਂ ਤੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਤੁਹਾਨੂੰ ਇਹ ਕੰਪਲੀਮੈਂਟ ਕਰਦਾ ਰਹਿਣਾ ਜੀ ਜੀ ਸਰ ਪਰ ਫਿਰ ਵੀ ਜਿਵੇਂ ਇੱਕ ਰੈਗੂਲਰ ਪੱਗ ਤਾਂ ਮੁੰਡੇ ਵੱਟਾਂ ਵਾਲੀ ਪੱਗ ਬੰਨਦੇ ਆ ਹਨਾ ਮੋਰਨੀ ਬੰਨ ਲਈ ਪਰ ਜਿਵੇਂ ਪੁਰਾਣੇ ਵੇਲੇ ਮੰਡਾਸਾ ਹਨਾ ਉਹ ਕਿਵੇਂ ਸਟਾਈਲ ਅਪ ਕਿਵੇਂ ਕੀਤਾ ਫਿਰ ਪੱਗਾਂ ਦਾ ਉਹ ਲੁੱਕ ਬਸ ਇੱਕ ਸਾਨੂੰ ਜੋ ਡਾਇਰੈਕਟਰ ਸਾਹਿਬ ਸਾਨੂੰ ਲੁੱਕ ਦਿੰਦੇ ਸੀ ਫੋਟੋ ਦੇ ਦਿੰਦੇ ਸੀ ਫੋਟੋ ਸਾਨੂੰ ਮਿਲ ਜਾਂਦੀ ਸੀਗੀ ਜੀ ਕਿ ਇਹੋ ਜਿਹਾ ਕੁਛ ਕੁ ਹੋਏਗਾ ਕਰੈਕਟਰ ਹਨਾ ਜੀ ਉਹਦੇ ਹਿਸਾਬ ਦੇ ਨਾਲ ਵੱਡੀਆਂ ਪੱਗਾਂ ਉਸ ਟਾਈਮ ਵੱਡੀਆਂ ਪੱਗਾਂ ਬਹੁਤ ਬੰਨਦੇ ਸੀਗੇ ਜੀ 8-8-9-9 ਮੀਟਰ ਦੀਆਂ ਵੱਡੀਆਂ ਵੱਡੀਆਂ ਪੱਗਾਂ ਬੰਨਣੀਆਂ ਸਿੰਗਲ ਪੱਗ ਹੁੰਦੀ ਸੀਗੀ ਸੋ ਉੱਥੋਂ ਫਿਰ ਅਸੀਂ ਇਹਨਾਂ ਦੀ ਲੁੱਕ ਕੱਢਦੇ ਹੁੰਦੇ ਸੀਗੇ ਸਾਡੇ ਲਈ ਚੰਬੇ ਜੀ ਵਾਲੀਆਂ ਗੱਲਾਂ ਪਰ ਤੁਸੀਂ ਇੰਨੇ ਦਿਨ ਉਹ ਸੈੱਟ ਤੇ ਰਹੇ ਹੋ ਨਾਲ ਉਹਨਾਂ ਦੇ ਵਿੱਚ ਵਿਚਰੇ ਹੋ ਤਾਂ ਮੈਂ ਤੁਹਾਨੂੰ ਪੁੱਛ ਰਿਹਾ ਨਹੀਂ ਬਿਲਕੁਲ ਸਰ ਅਸੀਂ ਫਿਲਮ ਦੇ ਵਿੱਚ ਸਾਡੇ ਕੋਲ ਚਿੱਟੇ ਥਾਣ ਆਉਂਦੇ ਸੀਗੇ ਜੀ ਚਿੱਟੀਆਂ ਪੱਗਾਂ ਦੇ ਸਾਡੇ ਕੋਲ ਚਿੱਟੇ ਥਾਣ ਆ ਜਾਂਦੇ ਸੀਗੇ 9-10 ਥਾਣ ਸਾਡੇ ਕੋਲ ਆਉਂਦੇ ਸੀਗੇ ਸੋ ਚਿੱਟੇ ਥਾਣ ਨੂੰ ਅਸੀਂ ਰੰਗ ਕਰਦੇ ਹੁੰਦੇ ਸੀਗੇ ਜੀ ਸਾਡੇ ਕੋਲ ਡਾਇਰ ਉੱਥੇ ਬੈਠੇ ਹੁੰਦੇ ਸੀਗੇ 2 ਡਾਇਰ 4 ਟੇਲਰ ਸੈੱਟ ਦੇ ਉੱਤੇ ਸੋ ਅਸੀਂ ਜਿਉਂ ਜਿਉਂ ਸਾਡੇ ਕੋਲ ਆਈ ਜਾਣੀ ਰਿਕੁਆਇਰਮੈਂਟ ਆਈ ਜਾਣੀ ਕਿ ਅੱਜ ਸਾਡੇ ਕੋਲ 300 ਪੱਗਾਂ ਸਾਨੂੰ ਚਾਹੀਦੀਆਂ ਨੇ 300 ਕਰਾਊਡ ਸਾਡੇ ਕੋਲ ਆ ਰਿਹਾ ਕੱਲ ਨੂੰ ਸੋ ਇੱਕ ਦਿਨ ਪਹਿਲਾਂ ਅਸੀਂ ਸਾਰਾ ਰੈਡੀ ਕਰਦੇ ਹੁੰਦੇ ਸੀਗੇ ਸਿਮਰਜੀਤ ਫਿਰ ਮੂਵੀ ਤੋਂ ਬਾਅਦ ਜਦੋਂ ਹੁਣ ਤੁਸੀਂ ਪ੍ਰਮੋਸ਼ਨ ਸ਼ੁਰੂ ਕੀਤੀ ਤੁਸੀਂ ਅੱਡ ਅੱਡ ਥਾਂ ਤੇ ਗਏ ਜਿਵੇਂ ਮੋਲਸ 'ਚ ਵੀ ਗੇੜੇ ਕਰਦੇ ਸੀਗੇ ਹੈ ਨਾ ਉਹ ਸਪੈਸ਼ਲ ਤੁਹਾਡੀ ਤੁਸੀਂ ਵੀ ਇਨਫੈਕਟ ਤੁਸੀਂ ਵੀ ਉਸ ਅਟਾਇਰ ਦੇ ਵਿੱਚ ਰਹੇ ਹੋ ਜੀ ਤੇ ਉਹਦੇ ਵਿੱਚ ਤੁਹਾਡਾ ਜਿਹੜਾ ਜਿਹੜੇ ਆਲੇ ਦੁਆਲੇ ਤੁਹਾਨੂੰ ਭੀੜ ਮਿਲਦੀ ਸੀਗੀ ਉਹਨਾਂ ਦਾ ਕੀ ਤੁਹਾਡੇ ਬਾਰੇ ਕਿਵੇਂ ਮਿਲੇ ਕੀ ਉਹਨਾਂ ਦੇ ਬਾਰੇ ਕੋਈ ਇਹੋ ਜਿਹੀ ਕਹਾਣੀ ਇਹੋ ਜਿਹੀ ਕੇਸ ਸਟੱਡੀ ਜਿਹਨੂੰ ਸੁਣ ਕੇ ਯਾਰ ਮਨ ਖੁਸ਼ ਹੁੰਦਾ ਵੀ ਸਵਾਦ ਆ ਗਿਆ ਜੀ ਜੀ ਇਹ ਵੀ ਚਲੋ ਸਾਡੇ ਜੋ ਪ੍ਰਮੋਸ਼ਨ ਦਾ ਤਰੀਕਾ ਸੀਗਾ ਪਹਿਲੀ ਵਾਰ ਇੱਦਾਂ ਹੋਇਆ ਕਿ ਜੋ ਅਸੀਂ ਉਹ ਸਿਨੇਮੇ ਦੇ ਵਿੱਚ ਅਸੀਂ ਐਕਟਰ ਨੂੰ ਦੇਖ ਰਹੇ ਹਾਂ ਉਹਨਾਂ ਦੀ ਲੁੱਕ ਹੈ ਉਹਦੀ ਜੋ ਪੋਸ਼ਾਕ ਹੈ ਉਹੀ ਸੇਮ ਅਸੀਂ ਮੌਲ ਦੇ ਵਿੱਚ ਪਾ ਕੇ ਜਾ ਰਹੇ ਹਾਂ ਇਹ ਸਾਡਾ ਪਹਿਲੀ ਵਾਰ ਅਸੀਂ ਇਹ ਪ੍ਰਮੋਸ਼ਨ ਕੀਤੀ ਹੈ ਜੀ ਸੋ ਬਹੁਤ ਵਧੀਆ ਇਹਦਾ ਸਾਡਾ ਰਿਜ਼ਲਟ ਰਿਹਾ ਜੀ ਜਦੋਂ ਅਸੀਂ ਜਾਂਦੇ ਸੀਗੇ ਤਿਆਰ ਹੋ ਕੇ ਹੈ ਨਾ ਜੀ ਬੈਲਟ ਵਗੈਰਾ ਪੂਰੀ ਲੱਗੀ ਹੋਣੀ ਸੋ ਜਦੋਂ ਮੌਲ 'ਚ ਜਾਣਾ ਇੱਕ ਵਾਰ ਨੂੰ ਤਾਂ ਸਾਰਿਆਂ ਨੇ ਡਰ ਜਾਣਾ ਰਿਵਾਲਵਰ ਤਾਂ ਚਲੋ ਅਸੀਂ ਖੈਰ ਨਹੀਂ ਲੈ ਕੇ ਜਾਂਦੇ ਬਟ ਉਹ ਬੁਲਟਸ ਜਿਹੜੇ ਸੀਗੇ ਬੈਲਟ ਉਹ ਜ਼ਰੂਰ ਅਸੀਂ ਪਾ ਕੇ ਲੈ ਕੇ ਜਾਂਦੇ ਸੀਗੇ ਇੱਕ ਵਾਰ ਨੂੰ ਤਾਂ ਸਾਰੇ ਘਬਰਾ ਜਾਣਾ ਕਿ ਡਾਕੂ ਕਿੱਧਰੋਂ ਆ ਗਏ ਬਟ ਉਸ ਤੋਂ ਬਾਅਦ ਹੌਲੀ ਹੌਲੀ ਜਾ ਕੇ ਚਲੋ ਪਤਾ ਲੱਗ ਜਾਂਦਾ ਕਿ ਨਹੀਂ ਇਹ ਪ੍ਰਮੋਸ਼ਨ ਲਈ ਆਏ ਨੇ ਜੀ ਆਪਾਂ ਗੱਲ ਕਰੀਏ ਆਪਣੇ ਇੰਸਟੀਚਿਊਟ ਐਲਬਮ ਮੈਟਰ ਜਿੱਥੇ ਤੁਸੀਂ ਪੜ੍ਹੇ ਹੋ 4 ਸਾਲ ਗੁਜ਼ਾਰੇ ਆ ਜੀ ਸਿਮਰਜੀਤ ਇਹ ਗੱਲ ਬੜੀ ਮੈਂ ਮਾਣ ਨਾਲ ਕਹਿੰਦਾ ਕਿ ਜਿਹੜਾ ਵਿਦਿਆਰਥੀ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ 'ਚੋਂ ਪੜ੍ਹਿਆ ਨਾ ਉਹ ਸਾਰੀ ਉਮਰ GNE ਦਾ ਹੋ ਗਿਆ ਬਿਲਕੁਲ ਸਰ ਉਹ ਇੰਨਾ ਕੁ ਪਿਆਰ ਕਰਦੇ ਨੇ ਵੀ ਜਿੱਥੇ GNE ਦਾ ਨਾਮ ਸੁਣਦੇ ਆ ਨਾ ਉਹ ਗੱਲ ਵੱਕੜੀ ਪਾਉਣ ਤੱਕ ਜਾਂਦੇ ਆ ਪਿੱਛੇ ਜੇ ਮੈਂ ਤੇ ਪ੍ਰਿੰਸੀਪਲ ਸਾਹਿਬ ਅਸੀਂ ਸ਼ੋਭਨਾ ਦੇ ਘਰੇ ਗਏ ਸੀ ਉਹਨਾਂ ਨੂੰ ਇਨਵਾਈਟ ਕਰਨ ਲਈ ਉਹਨਾਂ ਦੇ ਮੰਮੀ ਪਾਪਾ ਨੇ ਆਉਣਾ ਸੀ ਸਾਡੇ ਕੋਲ ਐਨੂਅਲ ਫੰਕਸ਼ਨ ਦੇ ਉਹ ਘਰੇ ਉਹਨਾਂ ਦੇ ਖਾਸ ਹੀ ਗਾਰਦ ਖੜੀ ਸੀਗੀ
ਤੇ ਉਹਨਾਂ ਦੇ ਪਾਪਾ ਜੀ ਹੁਣੀ ਸਰਦਾਰ ਬਲਕੌਰ ਸਿੰਘ ਜੀ ਕਿਤੇ ਬਾਹਰ ਖੜੇ ਸੀਗੇ ਉਹ ਕਿਤੇ ਗਾਰਡ ਵਾਲਿਆਂ ਨੂੰ ਲੱਗਿਆ ਵੀ ਅਸੀਂ ਫੋਟੋ ਖਿਚਾਉਣ ਵਾਲੇ ਬੰਦੇ ਹਾਂ ਉਹ ਸਾਨੂੰ ਕਹਿੰਦੇ ਫੋਟੋ ਖਿਚਾਉਣੀ ਹੈ ਦੋ ਮਿੰਟ ਖੜ ਜਾਓ ਵੀ ਅਸੀਂ ਕਰਾਉਂਦੇ ਮੈਂ ਕਿਹਾ ਨਹੀਂ ਜੀ ਮੈਂ ਤਾਂ GNE ਤੋਂ ਆਇਆ ਇੰਨਾ ਸੁਣਦੇ ਸਾਹਿਬ ਸ਼ੁਭਦੀਪ ਦੇ ਪਾਪਾ ਜੀ ਸਰਦਾਰ ਬਲਕੌਰ ਸਿੰਘ ਜੀ ਨੇ ਰਾਈਟ ਵੇ ਸਾਨੂੰ ਕਿਹਾ ਭਾਈ ਪਹਿਲਾਂ ਸਾਡੇ ਕੋਲ ਆਓ ਸੋ ਮੈਂ ਗੱਲ ਇਹ ਕਹਿਣਾ ਚਾਹੁੰਦਾ ਵੀ ਵੀ ਜਿਹੜਾ ਬੰਦਾ GNE ਦੇ ਨਾਲ ਜੁੜਿਆ ਨਾ ਸਾਰੀ ਉਮਰ ਜੁੜਦਾ ਹੈ ਬਿਲਕੁਲ ਸਰ ਸੋ ਸਿਮਰ ਜੀ ਤੁਸੀਂ 4 ਸਾਲ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਰਹੇ ਹੋ ਤੁਹਾਡੀਆਂ ਖੱਟੀਆਂ ਮਿੱਠੀਆਂ ਯਾਦਾਂ ਕੀ ਨੇ GNE ਨਾਲ ਜੁੜੀਆਂ ਮੈਨੂੰ ਲੱਗਦਾ ਜੀ ਮੈਂ ਸ਼ਬਦਾਂ 'ਚ ਵੈਸੇ ਬਿਆਨ ਨਹੀਂ ਕਰ ਸਕਦਾ ਜੋ ਕਾਲਜ ਦੀਆਂ ਇੰਨੀਆਂ ਯਾਦਾਂ ਨੇ ਬਟ ਜੋ ਇੱਥੇ ਕਾਲਜ ਦੇ ਵਿੱਚ ਸਿੱਖਿਆ ਅੱਜ ਉਹੀ ਮੇਰੇ ਕੰਮ ਆ ਰਿਹਾ ਜੋ ਮੈਂ ਇੱਥੇ ਬਹਿ ਕੇ ਬੋਲ ਰਿਹਾ ਇਹ ਕਲਚਰ ਕਮੇਟੀ ਕਾਲਜ ਦੀ ਕਲਚਰ ਕਮੇਟੀ 'ਚ ਮੈਂ ਰਿਹਾ ਉਹਦੇ ਬਦੌਲਤ ਹੀ ਅੱਜ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਉਹਦੀ ਬਹੁਤ ਕਿਰਪਾ ਜੀ ਸਾਨੂੰ ਤਾਂ ਮਾਣ ਆ ਪਰ ਫਿਰ ਵੀ ਜਿਵੇਂ ਆਪਾਂ ਕਹਿੰਦੇ ਯਾਰ ਵੀ ਕਈ ਵਾਰੀ ਆਪ ਮੁਹਾਰੇ ਹਾਸਾ ਜਿਹਾ ਆ ਜਾਂਦਾ ਆ ਚਾਹੇ ਉਹ ਤੁਹਾਡਾ ਕਲਾਸਰੂਮ ਸੀ ਜਾਂ ਟੀਚਰ ਸਾਹਿਬਾਨ ਨਾਲ ਤੁਹਾਡਾ ਰਿਲੇਸ਼ਨ ਰਿਹਾ ਜਾਂ ਸਟੇਜ ਤੇ ਅਸੀਂ ਆਹ ਕੁਛ ਕਰਦੇ ਸੀਗੇ ਕੋਈ ਐਸੀ ਖੱਟੀ ਮਿੱਠੀ ਯਾਦ ਚੇਤੇ ਆਉਂਦੀ ਹੈ GNE ਦੀ ਮੈਂ ਉਹੀ ਜਦੋਂ ਇੱਥੋਂ ਹੁਣ ਜ਼ਿਆਦਾਤਰ ਅਸੀਂ ਥੀਏਟਰ ਕਰਦੇ ਰਹਿੰਦੇ ਸੀਗੇ ਹੈ ਨਾ ਜੀ ਸੋ ਜਿੰਨੇ ਵੀ ਸਾਡੇ ਟੀਚਰ ਸਾਹਿਬਾਨ ਸੀਗੇ ਜਾਂ ਮੈਮ ਸਟਾਫ ਜਿੰਨਾ ਸਾਡਾ ਸੀਗਾ ਉਹਨਾਂ ਨੂੰ ਸਾਰਿਆਂ ਨੇ ਪਤਾ ਸੀ ਕਿ ਐਕਟਰ ਆ ਗਿਆ ਉਹਨਾਂ ਮੈਨੂੰ ਇਹੀ ਜਦੋਂ ਕਲਾਸ 'ਚ ਅਸੀਂ ਜਾਣਾ ਨਾ ਉਹਨਾਂ ਨੇ ਕਹਿਣਾ ਆ ਜਾ ਐਕਟਰ ਆ ਜਾ ਆ ਜਾ ਅੰਦਰ ਆ ਜਾ ਮਤਲਬ ਉਹ ਚੀਜ਼ਾਂ ਮਤਲਬ ਮਹਾਰਾਜ ਦੀ ਕਿਰਪਾ ਨਾਲ ਪੈਂਦੇ ਨੇ ਤੁਸੀਂ ਕੰਪਲੀਮੈਂਟ ਵੀ ਹੈ ਅੱਛਾ ਇਹ ਵੀ ਅੱਜ ਕੱਲ ਨਾ ਆਪਾਂ ਚਾਹੁੰਦੇ ਆ ਕਿ ਬੱਚਿਆਂ ਦਾ ਨਾ ਇੱਕ ਰੁਝਾਨ ਕੰਪਿਊਟਰ ਆਈਟੀ 'ਚ ਵਧਿਆ ਹੋਇਆ ਵੀ ਮੈਂ ਲੈਣੀ ਕੰਪਿਊਟਰ ਮੈਂ ਲੈਣੀ ਆਈਟੀ ਆਲਦੋ ਆਈ ਐਮ ਹੈਡਿੰਗ ਦੀ ਆਈਟੀ ਡਿਪਾਰਟਮੈਂਟ ਹੇਅਰ ਇਨ GNDC ਪਰ ਅਸੀਂ ਬੱਚਿਆਂ ਨੂੰ ਕਈ ਵਾਰੀ ਕਹਿੰਦੇ ਪੁੱਤ ਮੇਰੇ ਉਹ ਵੀ CSE ਔਰ IT ਹੀ ਸਭ ਕੁਛ ਨਹੀਂ ਹੈ ਯੂ ਟਾਕ ਅਬਾਊਟ ਸਿਵਲ ਇੰਜੀਨੀਅਰਿੰਗ ਮਕੈਨੀਕਲ ਇੰਜੀਨੀਅਰਿੰਗ ਇਲੈਕਟ੍ਰੀਕਲ ਇੰਜੀਨੀਅਰਿੰਗ ਸੋ ਕਾਲਡ ਦੇ ਕਨਵੈਨਸ਼ਨਲ ਬ੍ਰਾਂਚਿਸ ਨੇ ਉਹਦਾ ਜਿੱਦਾਂ ਤੁਸੀਂ ਇਹ ਸੋਚੋ ਵੀ ਸਕੋਪ ਆ ਉਹ ਤੁਸੀਂ ਉਹਦਾ ਅੰਦਾਜ਼ਾ ਲਾ ਸਕਦੇ ਹੋ ਪਲੱਸ ਦੂਜੀ ਗੱਲ ਜਿਹੜੀ ਕੰਪਿਊਟਰ ਆ ਉਹ ਤਾਂ ਸਭ ਨੂੰ ਕਰਨਾ ਪੈਣਾ ਬਿਲਕੁਲ ਅਗਰ ਤੁਸੀਂ ਸਿਵਲ ਇੰਜੀਨੀਅਰ ਹੋ ਤੁਹਾਡੇ ਕਿੰਨੇ ਸੋਫਟਵੇਅਰ ਟੂਲਸ ਨੇ ਸੇਮ ਇਸ ਫੋਰ ਮਕੈਨੀਕਲ ਇਲੈਕਟ੍ਰੀਕਲ ਇੰਜੀਨੀਅਰ ਤੋ ਮੈਂ ਇੱਕ ਗੱਲ ਬੜੀ ਜ਼ੋਰ ਨਾਲ ਕਹਿਣਾ ਕਿ ਸਿਵਲ ਇੰਜੀਨੀਅਰ ਕਦੇ ਵੀ ਕੰਪਿਊਟਰ ਇੰਜੀਨੀਅਰ ਬਣ ਸਕਦਾ ਪਰ ਅਦਰਵੇ ਇਟਸ ਲਿਟਲ ਹਾਰਡ ਮੈਂ ਨਹੀਂ ਕਹਿੰਦਾ ਨਹੀਂ ਤਾਂ ਕਦੇ ਵੀ ਨਹੀਂ ਹੁੰਦਾ ਪਰ ਹਾਰਡ ਰਹੇ ਸੋ ਤੁਸੀਂ ਸਿਵਲ ਇੰਜੀਨੀਅਰਿੰਗ 'ਚ ਰਹੇ ਹੋ 4 ਸਾਲ ਸੋ ਕਿਵੇਂ ਰਿਹਾ ਪੜ੍ਹਦੇ ਟਾਈਮ ਵੀ ਸੋਚਿਆ ਵੀ ਯਾਰ ਆਹ ਇੱਥੇ ਹੁੰਦਾ ਜਾਂ ਜੇ ਤੁਹਾਨੂੰ ਪਲੇਸਮੈਂਟ ਓਪਰਚੁਨਿਟੀਜ਼ ਭਾਵੇਂ ਤੁਸੀਂ ਨਹੀਂ ਵੀ ਬੈਠੇ ਕਿਉਂਕਿ ਤੁਹਾਡਾ ਆਪਦੀ ਸੋਚ ਵੱਖਰੀ ਸੀਗੀ ਪਰ ਵੈਸੇ ਕੀ ਰੁਝਾਨ ਰਹਿੰਦਾ ਸੀ ਕਲਾਸ ਦੇ ਵਿੱਚ ਇੱਕ ਇਹੀ ਸਭ ਤੋਂ ਵੱਡੀ ਗੱਲ ਇਹੀ ਮੈਂ ਕਹੂੰਗਾ ਕਿ GNE ਕਾਲਜ ਇੱਕ ਇਹੋ ਜਿਹਾ ਕੈਂਪਸ ਹੈ ਕਿ ਜਿਹੜਾ ਬੱਚੇ ਨੂੰ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਜੋਬ ਵੀ ਜ਼ਰੂਰ ਦਿੰਦਾ ਪਲੇਸਮੈਂਟ ਵਗੈਰਾ ਕਰਾਉਂਦਾ ਹੈ ਉਹ ਬਹੁਤ ਵੱਡੀ ਮਤਲਬ ਦੇਣ ਹੈਗੀ ਆ GNE ਕਾਲਜ ਦੀ ਅਦਰਵਾਈਜ਼ ਜੋ ਜੇ ਆਪਾਂ ਕਹਿ ਦਈਏ ਕਿ ਸਟੂਡੈਂਟਸ ਪੜ੍ਹ ਜਾਂਦੇ ਨੇ ਬਟ ਉਹ ਜੋਬਸ ਨਹੀਂ ਉਹਨਾਂ ਨੂੰ ਛੇਤੀ ਛੇਤੀ ਮਿਲਦੀਆਂ ਬਟ GNE ਕਾਲਜ ਇੱਕ ਐਸਾ ਕੈਂਪਸ ਹੈ ਕਿ ਜੋ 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 ਤੁਸੀਂ ਸਟੱਡੀ ਕੰਪਲੀਟ ਕਰ ਲੈਂਦੇ ਹੋ ਤੁਹਾਨੂੰ ਉਹ ਦੱਸਦਾ ਹੈ ਕਿ ਤੁਸੀਂ ਆਹ ਫੀਲਡ 'ਚ ਜਾਣਾ ਅੱਗੇ ਮਤਲਬ ਇਹ ਜੋਬਸ ਨੇ ਮਤਲਬ ਪਲੇਸਮੈਂਟ ਸਭ ਤੋਂ ਵੱਧ ਮੈਨੂੰ ਲੱਗਦਾ ਆਪਣੇ GNE ਕਾਲਜ 'ਚ ਹੁੰਦੀਆਂ ਨੇ ਫੇਸਬੁੱਕ 'ਤੇ ਭਾਈ ਸਾਹਿਬ ਤੁਹਾਨੂੰ ਬਲਰਾਜ ਸੱਭਰਵਾਲ ਉਹਨੂੰ ਕਹਿ ਰਹੇ ਵੀ ਸਾਡਾ ਅਪਕਮਿੰਗ ਸਟਾਰ ਆ ਸਿਮਰ ਆ ਜੀ ਚੰਗੀ ਗੱਲ ਉਹ ਤਾਂ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਮੈਂ ਅੱਜ ਇਹ ਦਾਅਵੇ ਨਾਲ ਕਹਿੰਦਾ ਕਿ ਸਿਮਰਜੀਤ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਤੁਹਾਨੂੰ ਲੱਭਣਾ ਪੈਣਾ ਵੀ ਸਿਮਰ ਭਾਈ ਆ ਜਾ 5 ਮਿੰਟ ਕੱਢ ਲਾ ਤੇ ਤੁਸੀਂ ਕਹੋਗੇ ਮਾਨ ਸਰ ਆ ਮੈਂ ਬਿਜ਼ੀ ਹਾਂ ਭਾਈ 10 ਦਿਨ ਠਹਿਰੋ ਮੈਂ ਫੇਰ ਮਾਰੂੰਗਾ ਕਿਹੜਾ ਉਹ ਪ੍ਰਮਾਤਮਾ ਕਰੇ ਉਹ ਦਿਨ ਆਵੇ ਸੋ ਇੱਕ ਸਾਡੇ ਕੋਲ ਹੋਰ ਵੀ ਆਏ ਹੋਏ ਨੇ ਜੀ ਅਟਵਾਲ ਹੋਣੀ ਉਹ ਤੁਹਾਨੂੰ ਪੁੱਛਦੇ ਆ ਕਿ ਐਡਮਿਸ਼ਨ ਬਾਰੇ ਚਲੋ ਐਡਮਿਸ਼ਨ ਬਾਰੇ ਤਾਂ ਮੈਂ ਜਾਣਕਾਰੀ ਆਪਾਂ ਨਾਲ ਗੱਲਾਂ ਕਰ ਹੀ ਰਿਹਾ ਪਰ ਸਿਮਰ ਜਿਵੇਂ ਮੈਂ ਫਿਰ ਤੋਂ ਮੌੜ ਮੂਵੀ ਵੱਲ ਆਊਂਗਾ ਤੁਸੀਂ ਸੋ ਕਾਲਡ ਵੱਡੇ ਕਲਾਕਾਰ ਉਸੇ ਵੱਡੇ ਕਲਾਕਾਰ ਤਾਂ ਨਾਮ ਆ ਜਾਂਦਾ ਕਿਉਂਕਿ ਜਿਹਨਾਂ ਦਾ ਨਾਮ ਬਣ ਜਾਂਦਾ ਜੇ ਆਪਾਂ ਐਮੀ ਹੋਰਾਂ ਦੀ ਗੱਲ ਕਰੀਏ ਇਸ ਮੂਵੀ 'ਚ ਕੰਮ ਕਰਦੇ ਸੀਗੇ ਜਾਂ ਕੁਲਜਿੰਦਰ ਸਿੱਧੂ ਹੋਣਾ ਨਾਲ ਗੱਲ ਕੀਤੀ ਹੈ ਉਹਨਾਂ ਬੰਦਿਆਂ ਨਾਲ ਤੁਹਾਡੀ ਕਿਵੇਂ ਰਾਬਤਾ ਰਹਿੰਦਾ ਹੁੰਦਾ ਸੀਗਾ ਉਹਨਾਂ ਨੂੰ ਸਿਰਫ ਐਂ ਲੱਗਦਾ ਹੁੰਦਾ ਸੀ ਵੀ ਆਹ ਮੁੰਡਾ ਭਾਈ ਸਿਰਫ ਪੱਗਾਂ ਬੰਨਦਾ ਜਾਂ ਨਹੀਂ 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 ਬਿਲਕੁਲ ਸਰ ਉੱਥੇ ਪ੍ਰਭਾਵ ਪੈਂਦਾ ਸੀ ਕਿ ਸਿਮਰ ਇੰਜੀਨੀਅਰ ਵੀ ਹੈ ਬਿਲਕੁਲ ਸਰ ਇਹ ਬਹੁਤ ਵੱਡੀ ਗੱਲ ਸੀਗੀ ਇੱਕ ਨਾ ਤੁਸੀਂ ਇੱਕ ਨੋਰਮਲ ਐਕਟਰ ਤੇ ਇੱਕ ਪੜ੍ਹਿਆ ਲਿਖਿਆ ਐਕਟਰ 'ਚ ਬਹੁਤ ਫਰਕ ਹੈ ਜੀ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਹਨਾ ਜੀ ਉਹਨੂੰ ਪਤਾ ਲੱਗਦਾ ਨਾ ਕਿ ਐਕਟਰ ਨਹੀਂ ਇਹ ਇੱਕ ਇੰਜੀਨੀਅਰ ਇੰਜੀਨੀਅਰਿੰਗ ਦੀ ਫੀਲਡ 'ਚੋਂ ਆਇਆ ਹੋਇਆ ਸੋ ਬਹੁਤ ਵੱਡੀ ਮਤਲਬ ਤੁਹਾਡਾ ਉਹ ਪਲੱਸ ਪੁਆਇੰਟ ਹੁੰਦਾ ਜੀ ਰਾਈਟ ਜੀ ਐਬਸੋਲੂਟਲੀ ਇਹ ਹਰ ਸਿੰਘ ਹੋਣੀ ਨੇ ਜੀ ਉਹ ਕਹਿੰਦੇ ਸਿਮਰ ਇਜ਼ ਸੱਚ ਆ ਬਿਊਟੀਫੁਲ ਪਰਸਨੈਲਿਟੀ ਹਰ ਸਿੰਘ ਹੋਣੀ ਕਹਿੰਦੇ ਮੈਂ ਉਦੋਂ ਤੋਂ ਜਾਣਦਾ ਬਾਈ ਜਦੋਂ ਤੱਕ ਇਹ ਮੁੰਡਾ ਮਿਹਨਤ ਕਰਦਾ ਸੀਗਾ ਸਟਰਗਲ ਕਰਦਾ ਸੀ ਸਟਰਗਲ ਤਾਂ ਚਲੋ ਹਰ ਉਮਰ ਹੀ ਰਹਿਣੀ ਹੈ ਬਟ ਦੈਟਸ ਵੈਰੀ ਗੁੱਡ ਕਿ ਤੁਹਾਨੂੰ ਪਿਆਰ ਕਰਨ ਵਾਲੇ ਨਾਲ ਨਾਲ ਆਈ ਜਾਂਦੇ ਆ
ਸੋ ਨੌਨਿਹਾਲ ਹੁਣੀ ਕਹਿੰਦੇ ਆ ਜੀ, ਇਹਨਾਂ ਨੇ ਤਾਂ ਸਾਡੀ ਐਡਮਿਸ਼ਨ ਬਾਰੇ ਪੁੱਛ ਰਿਹਾ ਜੀ। ਨੌਨਿਹਾਲ ਬਹੁਤ ਜਲਦੀ ਆ ਰਹੀ ਹੈ ਜੀ ਜਿਹੜੀ ਡਾਇਰੈਕਟ ਕਾਉਂਸਲਿੰਗ, ਹੋਪਫੁਲੀ 15 ਜਾਂ 20 ਦਿਨ ਦੇ ਵਿੱਚ ਵਿੱਚ ਪਹਿਲਾਂ ਜਿਹੜੀ ਕਾਉਂਸਲਿੰਗ ਹੈ ਜੀ ਉਹ ਪੰਜਾਬ ਟੈਕਨੀਕਲ ਯੂਨੀਵਰਸਿਟੀ ਵੱਲੋਂ ਹੋਪਫੁਲੀ 20th ਤੋਂ ਬਾਅਦ 20 ਤਰੀਕ ਤੋਂ ਬਾਅਦ ਹੀ ਆ ਜਾਣੀ ਹੈ ਜੀ ਉਹਦੀ ਕਾਉਂਸਲਿੰਗ। ਐਂਡ ਜਸਟ ਆਫਟਰ ਦੈਟ ਜੇ ਆਪਾਂ ਮੰਨ ਕੇ ਚੱਲੀਏ ਇੱਕ ਅੰਦਾਜ਼ੇ ਮੁਤਾਬਕ ਇਸ ਮਹੀਨੇ ਦੇ ਐਂਡ ਦੇ ਵਿੱਚ ਵਿੱਚ ਆਪਣੀ ਡਾਇਰੈਕਟ ਕਾਉਂਸਲਿੰਗ ਦੇ ਆਉਣ ਦੇ ਪੂਰੇ ਪੂਰੇ ਚਾਂਸ ਆ। ਫਿਕਰ ਨਾ ਕਰੋ ਜੀ, ਤੁਹਾਡੇ ਲਈ ਖੁੱਲ੍ਹੇ ਦਰਵਾਜ਼ੇ ਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ, ਤੁਹਾਡੇ ਵਰਗੇ ਬੱਚਿਆਂ ਦਾ ਸਾਨੂੰ ਇੰਤਜ਼ਾਰ ਵੀ ਹੈਗਾ ਆ। ਸੋ ਸਿਮਰ, ਜਿਵੇਂ ਤੁਸੀਂ ਕਿਹਾ ਕਿ ਪੜ੍ਹੇ ਲਿਖੇ ਫਿਰ ਦਾ ਫਰਕ ਜ਼ਰੂਰ ਆ ਗਈ, ਸਿਮਰ ਸਿਰਫ ਇੱਕ ਸਟਾਈਲਿਸਟ ਨਹੀਂ ਸੀਗਾ, ਉੱਥੇ ਇੰਜੀਨੀਅਰ ਵੀ ਸੀਗਾ। ਬਿਲਕੁਲ। ਸੋ ਮੈਨੂੰ ਲੱਗਦਾ ਵੀ ਤੁਸੀਂ ਮਲਟੀ ਫੇਸਿਟਡ ਕੰਮ ਕੀਤੇ ਹੋਣਗੇ ਉੱਥੇ। ਜੀ ਜੀ ਜੀ। ਵੀ ਜੇ ਫਿਰ ਡਾਇਰੈਕਸ਼ਨ ਦੇ ਵਿੱਚ ਵੀ ਕੋਈ ਕੁਛ ਰੁਝਾਨ ਪੈਂਦਾ ਹੁੰਦਾ ਸੀ ਨਾਲ ਨਾਲ? ਇਹ ਇਦਾਂ ਹੁੰਦਾ ਸੀਗਾ ਜੀ, ਮਤਲਬ ਮਾਰਨਿੰਗ ਸਭ ਤੋਂ ਪਹਿਲਾਂ 4 ਵਜੇ ਦਾ ਕਾਲ ਟਾਈਮ ਤੇ ਪਹਿਲਾਂ ਤਾਂ ਕੋਸ਼ਿਸ਼ ਸੱਜਰੇ ਜਾਣਾ 4 ਵਜੇ, ਸਵੇਰੇ 4 ਵਜੇ ਜੀ ਸੱਜਰੇ ਪਹੁੰਚਣਾ 4 ਵਜੇ, ਸਭ ਤੋਂ 4 ਵਜੇ ਅਸੀਂ ਕਾਲਜ ਦੇ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਸਾਡਾ ਡਿਪਾਰਟਮੈਂਟ ਹੀ ਕੋਸਟਿਊਮ ਦਾ ਉੱਥੇ ਪਹੁੰਚਦਾ। ਸ਼ੂਟ ਕਿੱਥੇ ਕੀਤਾ ਜੀ ਮੋੜ ਦਾ? ਇਹ ਰਾਜਸਥਾਨ ਸੂਰਤਗੜ੍ਹ ਚ ਹੋਇਆ ਜੀ। ਸੂਰਤਗੜ੍ਹ ਚ? ਜੀ ਜੀ, ਸਾਰੇ ਉੱਥੇ ਟਿੱਬਿਆਂ ਦੇ ਵਿੱਚ ਹੋਈ ਹੈ ਸਾਰੀ ਉੱਥੇ ਦੀ ਕਹਾਣੀ ਹੈ। ਸੋ ਅਸੀਂ ਵੀ ਉੱਥੇ ਰਹੇ ਆ, ਮੈਨੂੰ ਲੱਗਦਾ 90 ਦਿਨ ਤੋਂ ਬਾਅਦ ਇਸ ਫਿਲਮ ਦਾ ਸ਼ੂਟ ਰਿਹਾ, ਮੋੜ ਫਿਲਮ ਦਾ ਜੀ। ਸੋ ਉੱਥੇ ਅਸੀਂ ਹੋਟਲ, ਤੇ ਤੁਸੀਂ ਰਹਿੰਦੇ ਤਾਂ ਆਬਵੀਅਸਲੀ ਕਿਸੇ ਹੋਟਲ ਚ ਹੋਵੋਗੇ? ਬਿਲਕੁਲ ਜੀ। ਤੇ ਹੋਟਲ ਤੋਂ ਫਿਰ ਕਿੰਨੇ ਘੰਟੇ ਦਾ ਰਾਹ ਸੀਗਾ? ਹੋਟਲ ਤੋਂ ਸਾਨੂੰ 1.5 ਘੰਟੇ ਦਾ ਰਸਤਾ ਸੀਗਾ ਜੀ ਸੈੱਟ ਦਾ। ਤੁਸੀਂ 3 ਵਜੇ ਤਾਂ ਉੱਠ ਖੜਨਾ ਸਾਜਰੇ ਜੇ 4 ਵਜੇ ਆਪਾਂ ਰਿਪੋਰਟ ਕਰਨਾ। ਬਿਲਕੁਲ ਸਰ, ਇਹੀ ਹੁੰਦਾ ਸੀਗਾ ਜੀ 3 ਵਜੇ, ਤੇ ਰਾਤ ਨੂੰ ਵੀ ਅਸੀਂ ਮਤਲਬ। ਸਿਮਰ, ਤੁਹਾਨੂੰ ਕੋਈ ਟੀਮ ਅਸਿਸਟ ਕਰਦੀ ਸੀ ਨਾਲ? ਬਿਲਕੁਲ ਸਰ, ਸਾਡੀ ਟੀਮ ਸੀਗੀ ਜੀ, ਸਾਨੂੰ ਪ੍ਰੋਪਰਲੀ ਉਹਨਾਂ ਨੇ ਟਾਈਮ ਦੇਣਾ ਕਿ 9 ਵਜੇ ਤੁਸੀਂ ਇੱਥੇ ਪਹੁੰਚਣਾ ਹੈ। ਸੋ ਮੇਰਾ ਇੱਦਾਂ ਹੀ ਹੁੰਦਾ ਸੀਗਾ ਜੀ, ਉਹੀ ਆਪਣੀ ਪਹਿਲੇ ਵਾਲੀ ਗੱਲ ਵਿੱਚ ਰਹਿ ਗਈ। ਸੋ ਪਹਿਲਾਂ ਸਭ ਤੋਂ ਪਹਿਲਾਂ ਕੋਸਟਿਊਮ ਦੇਣੀ ਜੀ, ਉਸ ਤੋਂ ਬਾਅਦ ਉਹਨਾਂ ਦੇ ਪੱਗਾਂ ਬਣਨੀ ਆ, ਉਸ ਤੋਂ ਬਾਅਦ ਮੈਨੂੰ ਸੈੱਟ 'ਤੇ ਕਾਲ ਆ ਜਾਣੀ ਕਿ ਸਿਮਰ ਤੂੰ ਹੁਣ ਪੱਗਾਂ ਦਾ ਕੰਮ ਹੋ ਗਿਆ, ਤੇਰਾ ਕੋਸਟਿਊਮ ਦਾ ਆ ਜਾ, ਹੁਣ ਤੂੰ ਡਾਇਰੈਕਸ਼ਨ ਸਾਂਭ ਲੈ। ਸੋ ਉਹ ਵੀ ਡਾਇਰੈਕਸ਼ਨ ਦਾ ਵੀ ਇੱਕ ਅਲੱਗ ਪਾਰਟ ਹੈ, ਬਟ ਚਲੋ ਉਹ ਵੀਰੇ ਉਹਨਾਂ ਨੇ ਬ੍ਰਦਰ ਸਾਡੇ ਪ੍ਰਿੰਸ ਮੱਖੂ ਜੀ ਜੋ ਇਸ ਫਿਲਮ ਦੇ ਐਸੋਸੀਏਟ ਡਾਇਰੈਕਟਰ ਨੇ, ਸੋ ਉਹਨਾਂ ਨੇ ਦੇਖਿਆ ਕਿ ਨਹੀਂ ਇਹ ਤਾਂ ਮਤਲਬ ਕੰਮ ਕਰ ਰਿਹਾ ਵਧੀਆ ਹਨਾ ਜੀ। ਸੋ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਹੁਣ ਉੱਥੇ ਜਾ ਕੇ ਫਿਰ ਮੈਂ ਡਾਇਰੈਕਸ਼ਨ ਵੀ ਸਾਂਭੀ ਜੀ। ਵੰਡਰਫੁਲ। ਬਿਲਕੁਲ ਸਰ। ਤੇ ਜਿਹੜੇ ਐਮੀ ਹੋਰਾਂ ਨਾਲ ਤੁਹਾਡੀ ਕੀ ਗੱਲਬਾਤ ਹੁੰਦੀ ਸੀ ਜਦੋਂ ਆਬਵੀਅਸਲੀ ਤੁਸੀਂ ਪੱਗਾਂ ਪੱਗ ਬੰਨਦੇ ਟਾਈਮ ਵੀ ਟਾਈਮ ਮਿਲ ਜਾਂਦਾ ਜੀ ਜੀ ਗੱਲਾਂ ਕਰਨ ਦਾ, ਜਾਂ ਕੁਲਜਿੰਦਰ ਸਿੱਧੂ ਹੋਣਾਂ ਨਾਲ ਗੱਲ ਕੀਤੀ ਸੀਗੀ, ਜਾਂ ਹੋਰ ਜਿਹੜੇ ਆਰਟਿਸਟ ਨੇ ਵਿਕਰਮ ਵਿਰਕ ਜੀ, ਹਾਂਜੀ ਵਿਰਕ ਹੋਣਾਂ ਨਾਲ, ਵਿਰਕ ਵਿਰਕ ਦਾ ਹਾਂਜੀ ਜਿਹਨਾਂ ਰੋਲ ਕੀਤਾ ਜੀ ਜੀ, ਉਹ ਬੰਦਿਆਂ ਦੇ ਵਿੱਚੋਂ ਤੁਹਾਡੀ ਮੁਲਾਕਾਤ ਦੇ ਵਿੱਚ ਤੁਹਾਨੂੰ, ਕਿਉਂਕਿ ਤੁਸੀਂ ਨਾ ਉਸ ਚਿਹਰੇ ਨੂੰ ਫਿਰ ਨੇੜੇ ਤੋਂ ਜਾਣਦੇ ਹੋ, ਪਰਸਨਲ ਤੌਰ ਤੇ ਵੀ ਜਾਣਦੇ ਹੋ, ਉਹ ਤੁਹਾਡੇ ਕਿਹੜੇ ਕਲਾਕਾਰ ਦੇ ਨਾਲ ਜ਼ਿਆਦਾ ਰਾਬਤਾ ਰਿਹਾ ਜ਼ਿਆਦਾ? ਮੇਰਾ ਜੀ ਸਭ ਤੋਂ ਜ਼ਿਆਦਾ ਰਿਹਾ ਦੇਵ ਖੋੜ ਬਾਈ ਜੀ ਨਾਲ। ਸੋ ਕਿਉਂ? ਨਰਿੰਦਰ ਗਾਂਧੀ ਨਾਲ। ਬਿਲਕੁਲ, ਗਾਂਧੀ ਜੀ ਦਾ ਉਹਨਾਂ ਦਾ ਕਿਰਦਾਰ ਬਹੁਤ ਹਿੱਟ ਹੋਇਆ ਸੀਗਾ ਜੀ, ਸੋ ਉਹਨਾਂ ਨਾਲ ਮੇਰਾ ਬਹੁਤ ਵਧੀਆ ਰਿਹਾ ਜੀ। ਸੋ ਪਹਿਲੇ ਦਿਨ ਤੋਂ ਹੀ ਮੈਨੂੰ ਉਹਨਾਂ ਨੇ ਮੇਰੇ ਬਾਰੇ ਪੁੱਛਿਆ, ਕਹਿੰਦੇ ਤੁਸੀਂ ਕੀ ਕਰਦੇ ਹੋ ਨਾ, ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇੰਜੀਨੀਅਰਿੰਗ ਆ, ਇੰਜੀਨੀਅਰ ਆ ਮੈਂ, ਤੋ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਕਹਿੰਦੇ ਥੀਏਟਰ ਆਰਟਿਸਟ ਆ ਮੈਂ। ਸੋ ਉਹਨਾਂ ਨੇ ਮਤਲਬ ਕਿਹਾ ਕਿ ਇਹ ਥੀਏਟਰ ਵਾਲਾ ਹੈ, ਉਹ ਵੀ ਇੱਕ ਥੀਏਟਰ ਵਾਲੇ ਪਰਸਨ ਸੀਗੇ ਯਾਰ, ਵੀਰੂ ਢਿੱਲੋਂ ਵੀ ਸਾਰੇ ਥੀਏਟਰ ਵਾਲੇ, ਰਾਣਾ ਰਣਵੀਰ ਉਹਨਾਂ ਦੀ ਗੱਲ ਕਰੀਏ। ਬਿਲਕੁਲ ਬਿਲਕੁਲ, ਬਹੁਤ ਹੀ ਪ੍ਰੋਡਕਟ ਜਿਹੜੀ ਥੀਏਟਰ ਵਾਲੀ ਆ ਉਹ ਪਹਿਲਾਂ ਲੰਬੀ ਦੌੜ ਚੱਲਦੀ ਆ। ਜੀ ਜੀ ਜੀ, ਸੋ ਉਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ ਕਿ ਤੂੰ ਥੀਏਟਰ ਵਾਲਾ ਹੈ ਹਨਾ ਜੀ। ਸੋ ਉੱਥੇ ਜਦੋਂ ਵੀ ਅਸੀਂ ਵੈਂਟੀ 'ਚ ਬਹਿਣਾ, ਉਹਨਾਂ ਦੀ ਪੱਗ ਬੰਨਣੀ, ਸੋ ਉਹਨਾਂ ਨੇ ਮੈਨੂੰ ਪਹਿਲਾਂ 5 ਮਿੰਟ ਬਿਠਾ ਲੈਣਾ, ਗੱਲਾਂ ਕਰਨੀਆਂ ਸਾਡੇ ਨਾਲ, ਸੋ ਉਸ ਤੋਂ ਬਾਅਦ ਅਸੀਂ ਪੱਗ ਬੰਨਣੀ। ਸੋ ਮੇਰੀ ਬਹੁਤ ਤਾਰੀਫ ਕਰਦੇ, ਕਹਿੰਦੇ ਯਾਰ ਤੂੰ ਪੱਗ ਬਹੁਤ ਸੋਹਣੀ ਬੰਨੀ ਮੇਰੇ, ਜੋ ਤੂੰ ਮੇਰੀ ਲੁੱਕ ਕੱਢ ਕੇ ਲੈ ਕੇ ਆਇਆ ਨਾ, ਮੈਨੂੰ ਐਂ ਲੱਗਦਾ ਕਿ ਕਿਸ਼ਨਾ ਜਿਉਂਦਾ ਕਰਤਾ ਤੂੰ, ਜੋ ਉਹਨਾਂ ਨੇ ਕਿਰਦਾਰ ਕੀਤਾ। ਐਬਸੋਲੂਟਲੀ, ਜੀ ਅਸੀਂ ਆਪ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਜੀ। ਸਿਮਰ, ਜਦੋਂ ਮੈਂ ਥੀਏਟਰ 'ਚ ਗਿਆ, ਮੈਨੂੰ ਲੱਗਦਾ ਸੀ ਤੁਸੀਂ ਉਸ ਉਸ ਐਰਾ ਦੇ ਵਿੱਚ ਪਹੁੰਚ ਚੁੱਕੇ ਆ, ਇੰਨੀ ਪਿਆਰੀ ਪ੍ਰੈਜੈਂਟੇਸ਼ਨ ਰਹੀ ਹੈ। ਸੋ ਆਪਾਂ, ਸਾਨੂੰ ਤਾਂ ਇਸ ਗੱਲ ਦਾ ਸਭ ਤੋਂ ਵੱਡਾ ਮਾਣ ਆ ਕਿ ਤੁਸੀਂ ਉਸ ਟੀਮ ਦਾ ਹਿੱਸਾ ਹੋ, ਕਿਉਂਕਿ ਤੁਸੀਂ ਸਾਡੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੀ ਪ੍ਰੋਡਕਟ ਹੋ। ਸੋ ਤਾਂ ਇਨਸ਼ਾਅੱਲਾ ਇਹ ਤਾਂ ਹਲੇ ਸ਼ੁਰੂਆਤਾਂ ਨੇ, ਹਲੇ ਤਾਂ ਬਹੁਤ ਅਡਾਰੀਆਂ ਭਰਨੀਆਂ ਨੇ। ਸੋ ਸਿਮਰ, ਇਦੂ ਇਲਾਵਾ ਜਿਹੜੀ ਤੁਸੀਂ ਪਹਿਲਾਂ ਵੀ ਮੂਵੀਜ਼ ਕੀਤੀਆਂ ਨੇ, ਤੁਸੀਂ ਅਮਰਿੰਦਰ ਗਿੱਲ ਹੋਣਾਂ ਨਾਲ ਕੰਮ ਕੀਤਾ ਆ, ਉਹਦੇ ਬਾਰੇ ਤੁਸੀਂ, ਇਨਫੈਕਟ ਤੁਹਾਡਾ ਰੋਲ ਵੀ ਹੈ, ਤੁਸੀਂ ਉਸ 'ਚ ਕੁਛ ਪਲ ਲਈ ਤੁਸੀਂ ਆਉਂਦੇ ਵੀ ਹੋ, ਉਹਦੇ ਬਾਰੇ ਜ਼ਰੂਰ ਆਪਾਂ ਆਪਣੇ ਦਰਸ਼ਕਾਂ ਨੂੰ ਨਾਲ ਨਾਲ ਆਪਾਂ ਰੇਡੀਓ 'ਤੇ ਸੁਣਦੇ ਹੋ ਸਰੋਤਿਆਂ ਨਾਲ ਗੱਲਾਂ। ਜੀ ਜੀ, ਸੋ ਰਿਦਮ ਬੋਇਜ਼ ਐਂਟਰਟੇਨਮੈਂਟ ਜੀ, ਉਹਨਾਂ ਨੇ ਫਿਲਮ ਬਣਾਈ ਸੀਗੀ ਛੱਲਾ ਮੁੜ ਕੇ ਨਹੀਂ ਆਇਆ। ਸੋ ਛੱਲਾ ਮੁੜ ਕੇ ਨਹੀਂ ਆਇਆ ਦੇ ਵਿੱਚ ਮੇਰਾ ਕੰਮ ਵੀ ਉਹਦੇ ਵਿੱਚ ਐਜ ਏ ਟਰਬਨ ਆਰਟਿਸਟ ਸੀਗਾ ਜੀ, ਪੱਗਾਂ ਬੰਨਣ ਦਾ। ਸੋ ਉੱਥੇ ਚੱਲਦੇ ਚਲਾਉਂਦੇ ਜੀ, ਬਟ ਉੱਥੇ ਸੈੱਟ 'ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਹ ਥੀਏਟਰ ਆਰਟਿਸਟ ਹੈ ਮੁੰਡਾ। ਸੋ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਜੀ ਉੱਥੇ ਫਿਲਮ ਦੇ ਵਿੱਚ, ਅਪਰਿੰਦਰ ਭਾਅ ਜੀ ਦੀ ਆਪਣਾ ਉਹਨਾਂ ਦੀ ਭੈਣ ਦਾ ਘਰ ਵਾਲੇ ਦਾ ਮੈਨੂੰ ਕਿਰਦਾਰ ਕਰਨ ਦਾ ਮੌਕਾ ਮਿਲਿਆ ਜੀ। ਪ੍ਰਾਹੁਣੇ ਬਣੇ, ਪ੍ਰਾਹੁਣਾ ਬਣਿਆ ਸੀਗਾ ਜੀ। ਸੋ ਬਹੁਤ ਉਹਨੇ ਬਹੁਤ ਪਿਆਰ ਦਿੱਤਾ।
ਉੱਥੇ ਮੈਂ ਜੂਨੀਅਰ ਆਰਟਿਸਟਾਂ ਦੇ ਪੱਗਾਂ ਬੰਨਦਾ ਸੀਗਾ ਬਟ ਇੱਥੇ ਇਹ ਮੋੜ ਦੇ ਵਿੱਚ ਮੈਂ ਸੀਨੀਅਰ ਆਰਟਿਸਟਾਂ ਦੇ ਪੱਗਾਂ ਬੰਨੀਆਂ ਜੀ ਸੋ ਇਹ ਮੇਰੀ ਅਚੀਵਮੈਂਟ ਸਭ ਤੋਂ ਵੱਡੀ ਜਿਹੜੀ ਰਹੀ ਹੈ ਐਬਸੋਲੂਟਲੀ ਜੀ ਇਹ ਤਾਂ ਹਾਲੇ ਸ਼ੁਰੂਆਤ ਆ ਤੇ ਅਸੀਂ ਇਨਫੈਕਟ ਆਨਵਰਡ ਟਾਈਮ ਤੁਹਾਨੂੰ ਮੂਵੀਜ਼ 'ਚ ਵੀ ਦੇਖਣਾ ਆ ਨਾਲ ਦੀ ਨਾਲ ਮੈਂ ਫੇਸਬੁੱਕ 'ਤੇ ਕੁਸ਼ਚਨ ਆ ਰਿਹਾ ਰਣਜੀਤ ਕੌਰ ਹੁਣੇ ਪੁੱਛਦੇ ਨੇ ਜੀ ਕੌਂਸਲਿੰਗ ਲੀਡ ਦੀ ਕਦੋਂ ਤੋਂ ਸ਼ੁਰੂ ਹੋਣੀ ਹੈ ਜੀ ਰਣਜੀਤ ਕੌਰ ਜੀ ਜਿਹੜੀ ਕੌਂਸਲਿੰਗ ਆ ਉਹ ਪ੍ਰੋਬਲੀ ਜੁਲਾਈ ਦੇ ਮਿਡ ਦੇ ਵਿੱਚ ਲੀਡ ਦੀ ਕੌਂਸਲਿੰਗ ਸ਼ੁਰੂ ਹੋ ਜੂਗੀ ਸੋ ਟੈਂਟੇਟਿਵ ਡੇ ਤੁਹਾਨੂੰ ਡੇਟ ਜਿਹੜੀ ਐਗਜੈਕਟਲੀ ਦੱਸ ਦਾਂਗੇ ਸੋ ਸਿਮਰਨ ਜੋਸਨ ਹੁਣੇ ਪੁੱਛ ਰਹੇ ਨੇ ਜੀ ਵੈਨ ਵਿਲ ਬੀ ਦੀ ਫੋਰਮਸ ਫੋਰ ਡਾਇਰੈਕਟ ਕੌਂਸਲਿੰਗ ਬੀ ਅਵੇਲੇਬਲ ਸਿਮਰਨ ਤੁਸੀਂ ਇਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੀ ਸਾਈਟ 'ਤੇ ਜਾਓ ਜੀ ਉੱਥੇ ਫੋਰਮ ਆਲਰੇਡੀ ਅਵੇਲੇਬਲ ਆ ਤੁਸੀਂ ਉਹ ਕਲਿੱਕ ਕਰਕੇ ਆਪਣੀ ਸਾਰੀ ਇਨਫੋਰਮੇਸ਼ਨ ਫਿਲਅਪ ਕਰੋ ਇਨਫੋਰਮੇਸ਼ਨ ਫਿਲਅਪ ਕਰਨ ਤੋਂ ਬਾਅਦ ਤੁਸੀਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਵਿਜ਼ਿਟ ਵੀ ਕਰ ਸਕਦੇ ਹੋ ਤੁਸੀਂ ਆਪਣੀ ਕੁਛ ਨੋਮੀਨਲ ਫੀਸ ਆ 1000 rupees ਤੁਸੀਂ ਪੇ ਕਰਨਾ ਆ ਉਹ ਕਰਕੇ ਤੁਸੀਂ ਆਪਣੇ ਫੋਰਮ ਜਿਹੜੇ ਫੋਰਮਸ ਜਮ੍ਹਾਂ ਕਰਾਓ ਅਤੇ ਨਾਲ ਦੀ ਨਾਲ ਹੀ ਜਿਹੜੇ ਤੁਹਾਡੇ ਸਰਟੀਫਿਕੇਟਸ ਨੇ 10th ਐਂਡ ਪਲੱਸ 2 ਦਾ ਤੁਸੀਂ ਉਹਨੂੰ ਅਥੈਂਟੀਕੇਟ ਵੀ ਕਰਾ ਸਕਦੇ ਹੋ ਐਂਡ ਥਿੰਗਸ ਆਰ ਰੈਡੀ ਤੁਸੀਂ ਆਪਣੀ GNE ਦੀ ਵੈਬਸਾਈਟ 'ਤੇ ਜਾਓ ਅਤੇ ਉੱਥੇ ਆਪਣੀ ਫੋਰਮ ਫਿਲ ਕਰ ਸਕਦੇ ਹੋ ਸੋ ਚੰਗਾ ਲੱਗਿਆ ਸਿਮਰਨ ਹੁਣ ਨੇ ਸਾਨੂੰ ਕੁਸ਼ਚਨ ਪੁੱਛਿਆ ਸਿਮਰਨ ਐਂਡ ਸਿਮਰਨ ਸਾਡੇ ਕੋਲ ਬੈਠੇ ਸੋ ਸਿਮਰਨਜੀਤ ਅੱਛਾ ਜਿਹੜੀ ਅਮਰਿੰਦਰ ਗਿੱਲ ਹੋਣਾ ਨਾਲ ਤੁਹਾਡੀ ਪਰਸਨਲ ਮੁਲਾਕਾਤਾਂ ਵੀ ਰਹੀਆਂ ਨੇ ਆਪਾਂ ਕੱਲ੍ਹ ਬੈਠੇ ਸੀ ਗੱਲਾਂ ਮਾਰਦੇ ਸੀਗੇ ਵੀ ਤੁਹਾਨੂੰ ਕੋਈ ਬਹੁਤ ਸਾਰੇ ਹੁਣ ਮੈਂ ਫੀਮੇਲ ਆਰਟਿਸਟ ਦਾ ਨਾਮ ਤੁਸੀਂ ਦੱਸਣਾ ਆ ਵੀ ਜਿਹਨੂੰ ਤੁਸੀਂ ਰਿਹਰਸਲ ਵੀ ਕਰਾਉਂਦੇ ਸੀਗੇ ਉਹ ਕਿਵੇਂ ਤੁਹਾਡੀ ਗੱਲਬਾਤ ਕਹਿੰਦੇ ਸੀ ਉਹ ਉੱਦਾਂ ਹੀ ਸੀਗਾ ਜੀ ਕਿ ਆਪਣੇ ਸੈੱਟ 'ਤੇ ਤਕਰੀਬਨ ਪਤਾ ਹੀ ਸੀਗਾ ਕਿ ਥੀਏਟਰ ਵਾਲਾ ਹੈ ਨਾ ਜੀ ਸੋ ਸੈੱਟ ਦੇ ਉੱਤੇ ਜਦੋਂ ਲਾਈਟਿੰਗ ਵਗੈਰਾ ਹੋਣੀ ਸੋ ਅੱਧਾ ਘੰਟਾ ਸਾਨੂੰ ਲੱਗਣਾ ਲਾਈਟਿੰਗ ਵਗੈਰਾ ਹੋਣ ਨੂੰ ਸੋ ਆਰਟਿਸਟ ਉੱਥੇ ਸੀਗੇ ਜੀ ਮੇਰੀ ਕਿਰਪਾ ਹੈ ਮਹਾਰਾਜ ਦੀ ਕਿਰਪਾ ਰਹੀ ਕਿ ਉਹਦੇ ਵਿੱਚ ਸੀਗੇ ਜੀ ਆਪਣਾ ਸਰਗੁਣ ਜੀ ਸਰਗੁਣ ਮਹਿਤਾ ਜੀ ਸੋ ਉਹ ਮੈਮ ਦੇ ਨਾਲ ਮੈਂ ਡਾਇਲੋਗ ਵਗੈਰਾ ਦਾ ਥੋੜ੍ਹਾ ਜਿਹਾ ਕਰਿਆ ਸੋ ਇਹ ਮੇਰੇ ਲਈ ਬਹੁਤ ਵੱਡੀ ਗੱਲ ਸੀਗੀ ਸੋ ਮੈਂ ਅਮਰਿੰਦਰ ਭਾਈ ਦੇ ਡਾਇਲੋਗ ਮਤਲਬ ਕਿ ਰਿਵਾਈਜ਼ ਕਰਦਾ ਸੀਗਾ ਮੈਮ ਆਪਣੇ ਡਾਇਲੋਗ ਕਰਦੇ ਸੀਗੇ ਮਤਲਬ ਰਿਹਰਸਲ ਅਸੀਂ ਕਰਦੇ ਸੀਗੇ ਸੈੱਟ ਦੇ ਉੱਤੇ ਸੋ ਇਹ ਮੇਰੇ ਲਈ ਬਹੁਤ ਵੱਡੀ ਗੱਲ ਰਹੀ ਸੋ ਇਸੇ ਕਰਕੇ ਕਿਉਂਕਿ ਮੈਂ ਥੀਏਟਰ ਕਰਿਆ ਸੀਗਾ ਨਵੀਂ ਹੁਣਾਂ ਨੇ ਤੁਹਾਨੂੰ ਪੁੱਛਿਆ ਜੀ ਸਿਮਰ ਹੁਣਾਂ ਲਈ ਕੁਸਚਨ ਹੈ ਜੀ ਜੀ ਕਹਿ ਰਿਹਾ ਜੀ ਕਾਲਜ ਵਿੱਚ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਸੋ ਦੱਸੋ ਜੀ ਨਵੀਂ ਹੁਣਾਂ ਨੇ ਤੁਹਾਨੂੰ ਪੁੱਛਿਆ ਆ ਜੀ ਜੀ ਸੋ ਕਾਲਜ ਦੇ ਵਿੱਚ ਜੀ ਬਹੁਤ ਘੈਂਟ ਐਕਸਪੀਰੀਅੰਸ ਰਿਹਾ ਸੋ ਪੰਜਾਬੀਆਂ ਦਾ ਸਭ ਤੋਂ ਵੱਡੀ ਗੱਲ ਹੀ ਇਹੀ ਹੁੰਦੀ ਹੈ ਕਿ ਘੈਂਟ ਕਹਿਣਾ ਹੈ ਨਾ ਜੀ ਜੀ ਸੋ ਬਹੁਤ ਵਧੀਆ ਰਿਹਾ ਜੀ ਮੇਰਾ ਐਕਸਪੀਰੀਅੰਸ ਕਾਲਜ ਦਾ ਮੈਂ ਦੇਣਦਾਰ ਹਾਂ ਜੀ ਇਹਨਾਂ ਦੀ ਬਦੌਲਤ ਕਾਲਜ ਦੀ ਬਦੌਲਤ ਹਰ ਪ੍ਰੋਫੈਸਰ ਜਸਵੰਤ ਸਿੰਘ ਜੀ ਤੁਸੀਂ ਹੋ ਗਏ ਸਰ ਤੁਹਾਡੀ ਬਦੌਲਤ ਸਾਨੂੰ ਤਾਂ ਮੈਨੂੰ ਸਿਮਰ ਬਲੀਵ ਮੀ ਮੈਨੂੰ ਬੜਾ ਚਾਅ ਚੜ ਰਿਹਾ ਸੀ ਤੁਸੀਂ ਆਉਣਾ ਸਾਡੇ ਕੋਲ ਸੋ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਮੈਂ ਬਲੀਵ ਮੀ ਹੁਣ ਵੀ ਮੈਂ ਸਟੂਡੀਓ 'ਚ ਵੀ ਇਹੀ ਵਿਸ਼ ਕਰਦਾ ਕਿ ਸਿਮਰ ਨੂੰ ਮੈਂ ਲੱਭਾਂ ਤੇ ਮੈਨੂੰ ਸਿਮਰ ਕਵੇ ਸਰ ਮੈਂ ਆਊਂਗਾ ਜੀ ਬਸ ਉਹ ਦਿਨ ਆਊਗਾ ਸੋ ਹਰ ਸਿੰਘ ਹੁਣ ਕਹਿ ਰਹੇ ਕਿ ਮਾਨ ਸਰ ਤੁਸੀਂ ਕਾਫੀ ਨਹੀਂ ਨਹੀਂ ਭਾਈ ਮੈਂ ਕੋਈ ਟੈਲੈਂਟਡ ਨਹੀਂ ਆ ਜਵਾਕ ਬੈਠੇ ਸਾਡੇ ਕੋਲ ਇਹਨਾਂ ਕਰਕੇ ਅਸੀਂ ਤਾਂ ਨਾਲ ਬਹਿ ਜਾਂਦੇ ਹਾਂ ਸੋ ਹਰ ਸਿੰਘ ਕਹਿ ਰਹੇ ਵੀ ਤੁਹਾਨੂੰ ਚੰਗਾ ਲੱਗਦਾ ਸਾਡੇ ਕੋਲ ਬਹਿ ਕੇ ਸਾਰੇ ਪ੍ਰੋਫੈਸਰ ਚੰਗੇ ਲੱਗਦੇ ਜਿਉਂਦੇ ਵਾਸਤੇ ਰਹੋ ਥੈਂਕ ਯੂ ਵੈਰੀ ਮੱਚ ਬੱਚਿਓ ਤੁਸੀਂ ਹੈਗੇ ਹੋ ਤਾਂ ਤੁਹਾਡੇ ਟੀਚਰ ਹੈਗੇ ਆ ਇੱਥੇ ਐਂਡ ਅਸੀਂ ਸਾਰਿਆਂ ਨੂੰ ਬਹੁਤ ਚੇਤੇ ਕਰਦੇ ਹਾਂ ਅਤੇ ਸਾਨੂੰ ਉਹ ਬੱਚੇ ਜਿਹੜੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਤੋਂ ਪੜ੍ਹ ਕੇ ਆਪਣਾ ਨਾਮਣਾ ਖੱਟਦੇ ਆ ਉਹ ਸਾਡੇ ਲਈ ਬਹੁਤ ਹੀ ਵੱਡੀ ਗੱਲ ਆ ਸਾਨੂੰ ਚਾਅ ਚੜ੍ਹ ਜਾਂਦਾ ਸਿਮਰ ਮੇਰਾ ਮਿੱਤਰ ਆ ਬਿਕਰਮਜੀਤ ਮਨੋਕ ਲੁਧਿਆਣੇ ਤੋਂ ਉਹਦੀ ਗੱਲ ਮੈਨੂੰ ਹਮੇਸ਼ਾ ਚੇਤੇ ਆਉਂਦੀ ਉਹ ਕਹਿੰਦਾ ਜਿਹੜਾ ਬੱਚਾ ਖਰਾਬ ਕੰਮ ਕਰਦਾ ਉਹਦਾ ਪਿਓ ਵੀ ਕਹਿੰਦਾ ਮੇਰਾ ਜਵਾਕ ਨਹੀਂ ਉਹ ਅਖਬਾਰ 'ਚ ਕਢਾਇਆ ਗਿਆ ਤਾਂ ਹੀ ਅਸੀਂ ਕਹਿੰਦੇ ਵੀ ਸਿਮਰਜੀਤ ਸਾਡਾ ਬੱਚਾ ਆ ਬਿਲਕੁਲ ਜੀ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦਾ ਬੱਚਾ ਆ ਜੀ ਸੋ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਕਾਮਯਾਬ ਕਰੇ ਸੋ ਸਿਮਰ ਆਉਣ ਵਾਲੇ ਪ੍ਰੋਜੈਕਟ ਬਾਰੇ ਜ਼ਰੂਰ ਆਪਾਂ ਦੱਸੀਏ ਆਪਣੇ ਸਰੋਤਿਆਂ ਨੂੰ ਜਾਂ ਨਾਲ ਨਾਲ ਦਰਸ਼ਕਾਂ ਨਾਲ ਸਾਂਝੀਆਂ ਕਰੀਏ ਗੱਲਾਂ ਸੋ ਆਉਣ ਵਾਲੇ ਪ੍ਰੋਜੈਕਟ ਮੇਰੇ ਐਜ਼ ਐਨ ਐਕਟਰ ਆ ਰਹੇ ਨੇ ਜੀ ਆਪਾਂ ਸ਼ਾਇਦ ਇੱਕ ਵੈਬ ਸੀਰੀਜ਼ ਦੀ ਮੈਂ ਗੱਲ ਮਿਸ ਕਰ ਗਿਆ ਉਹ ਆਪਾਂ ਜ਼ਰੂਰ ਦੱਸੀਏ ਜੀ ਸੋ ਇੱਕ ਵੈਬ ਸੀਰੀਜ਼ ਵੀ ਪਲਾਨ ਹੋ ਰਹੀ ਹੈ ਬਟ ਉਦੋਂ ਵੱਡੀ ਇੱਕ ਮੇਰੇ ਲਈ ਇਹ ਵੀ ਹੈਗੀ ਹੈ ਜੀ ਫੀਚਰ ਫਿਲਮ 'ਚ ਮਹਾਰਾਜ ਕਿਰਪਾ ਕਰੇ ਸਿਨੇਮੇ 'ਚ ਲੱਗੇ ਛੇਤੀ ਸੋ ਉਹ ਪਹਿਲੀ ਫਿਲਮ ਹੈ ਜੀ ਜਿਹਦੇ ਵਿੱਚ ਹਰ ਇੱਕ ਫਿਲਮ ਦੇ ਵਿੱਚ ਕੋਈ ਨਾ ਕੋਈ ਗੇਮ ਹੁੰਦੀ ਹੈ ਬਟ ਜਿਹੜੀ ਮੈਂ ਇਹ ਫਿਲਮ ਅਸੀਂ ਜੋ ਕਰੀ ਹੈ ਸੋ ਉਹ ਪਹਿਲੀ ਫਿਲਮ ਹੈ ਜਿਹਦੇ ਵਿੱਚ ਗੱਤਕਾ ਖੇਡਿਆ ਗਿਆ ਜੀ ਸੋ ਉਹਦੇ ਵਿੱਚ ਮੇਰਾ ਵਿਲਨ ਦੇ ਬੇਟੇ ਦਾ ਕਿਰਦਾਰ ਹੈ ਜੀ ਸੋ ਬਾਕਮਾਲ ਕਿਰਦਾਰ ਹੈ ਜੀ ਸੋ ਮਹਾਰਾਜ ਮੇਰੇ ਘਰ ਆਉਣ ਵਾਲੇ 2-3 ਮਹੀਨਿਆਂ 'ਚੋਂ ਤੁਹਾਨੂੰ ਬੈਠੇ ਸਾਹਮਣੇ ਤੁਹਾਡੇ GNE ਵਾਲੇ ਉਹਨੂੰ ਸੁਣਾ ਦੋ ਕੋਈ ਵਧੀਆ ਚੀਜ਼ ਸਾਰਿਆਂ ਨੂੰ ਪਤਾ ਲੱਗੇ ਸਿਮਰ ਬੋਲ ਰਿਹਾ
ਉਹਦੇ ਵਿੱਚ ਸੀਗਾ ਇੱਕ ਡਾਇਲੋਗ ਉਹਦਾ ਡੋਗਰ ਦਾ ਸੀਗਾ ਜੀ, ਜੀ ਜੀ ਚਲੋ ਡੋਗਰ ਜੀ ਦਾ ਸੀਗਾ, ਕਹਿੰਦਾ ਡੋਗਰ ਜੀ ਦਾ ਸੀਗਾ, ਡੋਗਰ ਜੀ, ਡੋਗਰ ਜੀ ਵਿਕਰਮ ਵਿਕ ਜੀ ਸਰ ਉਹਨਾਂ ਦਾ ਸੀਗਾ ਜੀ, ਹਾਂਜੀ ਇੱਕ ਸੀਗਾ ਡਾਇਲੋਗ ਉਹਨਾਂ ਦਾ ਕਿ ਡੋਗਰ ਹੁਣ ਆਪ ਰੂਈਆਂ ਚਾ ਗਿਆ, ਕੱਲੇ ਕੱਲੇ ਚੂਹੇ ਨੂੰ ਖੁੱਟਾ ਚ ਕੱਟ ਕੱਟ ਕੇ ਮਾਰੋ, ਇਹ ਸੀਗਾ ਜੀ। ਵੈਰੀ ਗੁੱਡ। ਪਰਮਵੀਰ ਹੋਣੀ ਤੁਹਾਨੂੰ ਪੁੱਛਦੇ ਸੀ ਕਹਿੰਦੇ ਕਾਲਜ ਪਾਸ ਆਊਟ ਹੋਣ ਤੋਂ ਬਾਅਦ ਕਿਵੇਂ ਇੰਡਸਟਰੀ ਜਾਏ। ਪਰਮਵੀਰ ਆਪਾਂ ਤੁਸੀਂ ਜਦੋਂ ਇੰਟਰਵਿਊ ਸਾਡੀ ਫਿਨਿਸ਼ ਹੋ ਜੂਗੀ ਰਿਵਾਇੰਡ ਕਰਿਓ, ਇਹਨਾਂ ਨੇ ਸਿਮਰਜੀਤ ਹੋਣਾ ਨੇ ਦੱਸਿਆ ਜੀ ਇਹਦੇ ਬਾਰੇ ਥੀਏਟਰ ਤੇ ਸਿਨੇਮਾ ਵਿੱਚ ਕਿਵੇਂ ਡਿਫਰੈਂਸ ਮਹਿਸੂਸ ਕੀਤਾ ਜੀ, ਇਹ ਜ਼ਰੂਰ ਆਪਾਂ। ਇਹ ਇਹ ਬਹੁਤ ਪਿਆਰਾ ਕੁਐਸਚਨ ਪੁੱਛਿਆ, ਬਹੁਤ ਬਹੁਤ ਸੋਹਣਾ ਕੁਐਸਚਨ ਪੁੱਛਿਆ, ਬਿਲਕੁਲ ਜੀ। ਸੋ ਥੀਏਟਰ ਤੇ ਸਿਨੇਮੇ ਦੇ ਵਿੱਚ ਬਹੁਤ ਫਰਕ ਹੈ ਜੀ, ਤੁਹਾਡੀ ਐਕਟਿੰਗ ਦਾ ਬਹੁਤ ਫਰਕ ਹੈ। ਥੀਏਟਰ ਲਾਊਡ ਬੋਲ ਕੇ ਜਾਂ ਐਕਸਪ੍ਰੈਸ਼ਨ ਵਿੱਚ ਲਾਊਡ ਦਿੰਦੇ ਆ, ਬਟ ਸਿਨੇਮਾ ਇਹ ਚੀਜ਼ ਦੀ ਡਿਮਾਂਡ ਨਹੀਂ ਰੱਖਦਾ। ਸਿਨੇਮੇ ਦੇ ਵਿੱਚ ਜਿੰਨਾ ਤੁਸੀਂ ਹੌਲੀ ਬੋਲੋਗੇ, ਜਿੰਨਾ ਤੁਸੀਂ ਸਹਿਜੇ 'ਚ ਬੋਲੋਗੇ, ਉਨੇ ਤੁਹਾਡੇ ਨਿਖਾਰ ਨਿਕਲ ਕੇ ਆਊਗਾ, ਉਨਾ ਤੁਸੀਂ ਵਧੀਆ ਆਪਣਾ ਐਕਟ ਪੇਸ਼ ਕਰੋਗੇ। ਸੋ ਬਹੁਤ ਇਹ ਚੀਜ਼ਾਂ ਨੇ, ਬਟ ਇਹ ਐਕਟਰ ਲਈ ਇਹ ਚੀਜ਼ਾਂ ਸਮਝਣੀਆਂ ਸਭ ਤੋਂ ਵੱਡੀ ਚੈਲੇਂਜਿੰਗ ਹੈ। ਜਦੋਂ ਤੁਸੀਂ ਇਹ ਚੀਜ਼ ਨੂੰ ਸਮਝ ਜਾਂਦੇ ਹੋ ਕਿ ਥੀਏਟਰ ਐਕਟਿੰਗ ਅਤੇ ਸਿਨੇਮਾ ਐਕਟਿੰਗ 'ਚ ਇਹ ਫਰਕ ਆ, ਫਿਰ ਤੁਸੀਂ ਬਾਕਮਾਲ ਆਰਟਿਸਟ ਬਣ ਜਾਂਦੇ ਹੋ। ਲਿਖਦੇ ਵੀ ਉਸ ਚੀਜ਼ 'ਚ ਟਾਈਮ ਲੱਗਦਾ? ਲਿਖਦੇ ਥੋੜ੍ਹਾ ਪੜ੍ਹਨਾ ਸਟਾਰਟ ਕਰਿਆ ਹੋਇਆ ਜੀ, ਚੱਲ ਰਹੀਆਂ ਨੇ ਬੁੱਕਸ ਜੀ। ਸੋ ਇੱਕ ਸਵਾਲ ਫਿਰ ਪੁੱਛਿਆ ਜੀ ਹਰ ਸਿੰਘ ਹੋਰਾਂ ਨੇ ਜੀ, ਕਹਿੰਦੇ ਸਰ ਤੁਸੀਂ ਸਟੇਜ 'ਤੇ ਕਿਹਾ ਸੀ ਅਸੀਂ ਜ਼ਿੰਦਗੀ ਦੇ ਹਰ ਸਟੇਜ 'ਤੇ ਥੀਏਟਰ ਕਰਦੇ ਹਾਂ, ਹਰ ਆਦਮੀ ਆਰਟਿਸਟ ਆ, ਹਰ ਲੈਵਲ 'ਤੇ ਇੱਕ ਕਰਦਾ ਆ। ਬਿਲਕੁਲ ਹਰ ਸਿੰਘ, ਮੈਂ ਬਿਲਕੁਲ ਕਿਹਾ ਸੀਗਾ ਹਰ ਸਿੰਘ। ਕਈ ਵਾਰੀ ਮੈਨੂੰ ਐਂ ਲੱਗਦਾ ਵੀ ਮੈਂ ਕੱਲ੍ਹ ਸਿਮਰ ਹੋਣੀ ਅਸੀਂ ਬੈਠੇ ਚਾਹ ਦਾ ਕੱਪ ਪੀਂਦੇ ਸੀਗੇ, ਮੈਂ ਕਿਹਾ ਜਦੋਂ ਜਦੋਂ ਇਨਸਾਨ ਕਿਸੇ ਵੀ ਰੂਪ 'ਚ ਆ ਉਹ ਐਕਟਿੰਗ ਹੀ ਕਰ ਰਿਹਾ ਆ, ਅਤੇ ਐਕਟਿੰਗ ਕਰਦੇ ਹੋਏ ਐਕਟਿੰਗ ਨਾ ਲੱਗੇ ਇਹੀ ਇੱਕ ਅਸਲੀ ਐਕਟਿੰਗ। ਸੋ ਇਹ ਬੜੀ ਵੱਡੀ ਗੱਲ ਆ ਜੀ ਜੀ, ਇਹ ਟਰੂ ਆ। ਦੇਖੋ ਕਿਰਦਾਰ ਹੀ ਨੇ ਸਿਮਰਜੀਤ, ਅੱਜ ਸਿਮਰਜੀਤ ਆਏ ਬੈਠਾ ਆ, ਘਰੇ ਕਿਸੇ ਹੋਰ ਤਰੀਕੇ ਨਾਲ ਬੈਠਾ, ਦੋਸਤਾਂ ਨਾਲ ਕਿਸੇ ਹੋਰ ਤਰੀਕੇ ਬੈਠਦਾ। ਮੈਂ ਭਾਈ ਸਾਹਿਬ ਤੁਹਾਡੀਆਂ ਰੀਲਾਂ ਵੀ ਦੇਖਦਾ ਹੁੰਦਾ, ਭੰਗੜੇ ਭੁੰਗੜੇ ਵਾਲੀਆਂ ਰੀਲਾਂ ਵੀ ਦੇਖਦਾ। ਸੋ ਇਹ ਵੀ ਇੱਕ ਪਿਆਰੀ ਚੀਜ਼ ਆ, ਹੈ ਨਾ ਜੀ ਜੀ। ਤੇ ਸਿਮਰਜੀਤ ਜਦੋਂ ਰਾਸਤਾ ਬਣਿਆ ਮੂਵੀਜ਼ ਦੇ ਵਿੱਚ, ਫਿਰ ਤਾਂ ਮੈਨੂੰ ਲੱਗਦਾ ਇੰਸਟਾਗ੍ਰਾਮ ਦੇ ਫੋਲੋਅਰ ਵੱਧਦੇ ਰਹਿੰਦੇ ਹੋਣਗੇ। ਬਿਲਕੁਲ ਸਰ, ਲੋਕ ਤੁਹਾਨੂੰ ਪਿਆਰ ਕਰਦੇ ਨੇ, ਦੇਖਣਾ ਚਾਹੁੰਦੇ ਨੇ ਤੁਹਾਡੇ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ, ਕਿਉਂਕਿ ਜਿਨ੍ਹਾਂ ਤੋਂ ਤੁਸੀਂ ਜਿਹਨਾਂ ਗਰੁੱਪਸ ਦੇ ਵਿੱਚ ਨਿਕਲੇ ਹੁੰਦੇ ਹੋ, ਆਪਣੇ ਜੋਨ ਚੋਂ ਨਿਕਲੇ ਹੁੰਦੇ ਹੋ, ਦੋਸਤਾਂ ਮਿੱਤਰਾਂ ਤੋਂ, ਹੈ ਨਾ, ਜਦੋਂ ਤੱਕ ਉਹ ਤੁਹਾਨੂੰ, ਕਿਉਂਕਿ ਡਿਗਰੀ ਤੋਂ ਬਾਅਦ ਜੋ ਤੁਸੀਂ ਬੈਚ ਪਾਸ ਆਊਟ ਹੋ ਜਾਂਦੇ ਹੋ ਨਾ ਜੀ, ਜੋ ਤੁਹਾਡੇ ਕਲਾਸਮੇਟ ਹੁੰਦੇ ਉਹ ਤੁਹਾਨੂੰ ਸੋਸ਼ਲ ਮੀਡੀਆ ਦੇ ਥਰੂ ਹੀ ਜਾਣਦੇ ਨੇ, ਉਹ ਤਾਂ ਭੁੱਲ ਜਾਂਦੇ ਨੇ, ਹੈ ਨਾ ਜੀ। ਸੋਸ਼ਲ ਮੀਡੀਆ 'ਤੇ ਤੁਹਾਨੂੰ ਦੇਖਦੇ ਰਹਿੰਦੇ ਨੇ ਕਿ ਯਾਰ ਸਿਮਰਾ ਜਿੱਥੇ ਪਹੁੰਚਿਆ ਇੱਥੇ ਪਹੁੰਚਿਆ, ਸੋ ਅਸੀਂ ਵੀ ਉਹਨਾਂ ਨੂੰ ਦੇਖਦੇ ਰਹਿੰਦੇ ਹਾਂ, ਸੋ ਇਸ ਕਰਕੇ ਚੱਲਦਾ ਰਹਿੰਦਾ ਜੀ। ਚਲੋ ਸਿਮਰਜੀਤ, ਪਹਿਲੀ ਤਾਂ ਗੱਲ, ਮੇਰਾ ਬਹੁਤ ਮਨ ਖੁਸ਼ ਆ, ਮੈਨੂੰ ਸਵੇਰ ਦਾ ਸੱਚੀ ਮੁੱਚੀ ਚਾਅ ਚੜਿਆ ਸੀ ਤੁਸੀਂ ਅੱਜ ਆਉਣਾ। ਸੋ ਬਾਬਾ ਜੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਆ, ਤੁਸੀਂ ਜਿਹੜੀਆਂ ਪਲਾਂਘਾਂ ਪੁੱਟ ਰਹੇ ਹੋ ਬਾਬਾ ਜੀ ਤੁਹਾਨੂੰ ਮੰਜ਼ਿਲ 'ਤੇ ਪਹੁੰਚਾਵੇ, ਤੁਹਾਡਾ ਨਾਮਣਾ ਖੱਟਣਾ ਸਾਡਾ ਨਾਮਣਾ ਆਪਣੇ ਆਪ ਹੀ ਬਣ ਜਾਣਾ ਹੈ। ਸਾਨੂੰ ਬਹੁਤ ਖੁਸ਼ੀ ਆ ਕਿ ਤੁਸੀਂ ਇਸ ਰਾਹ 'ਤੇ ਜਾ ਰਹੇ ਹੋ, ਜਿਹੜਾ ਵੀ ਪ੍ਰੋਫੈਸ਼ਨ ਚੁਣ ਰਹੇ ਹੋ ਉਹਦਾ ਉਹਦੇ 'ਚ ਤੁਹਾਡਾ ਪੈਸ਼ਨ ਆ, ਇਹ ਸਭ ਤੋਂ ਵੱਡੀ ਗੱਲ ਆ। ਸੋ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਕਾਮਯਾਬ ਕਰੇ, ਇਦੋਂ ਬਾਅਦ ਅਸੀਂ ਤੁਹਾਨੂੰ ਫੇਰ ਕਰੇ ਬੇਨਤੀ ਜ਼ਰੂਰ ਕਰਾਂਗੇ, ਤੁਸੀਂ GNE 'ਚ ਆਉਣਾ ਆ, ਆਪਦੇ ਐਕਸਪੀਰੀਅੰਸ ਸ਼ੇਅਰ ਕਰੋ, ਤਾਂ ਕਿ ਤੁਹਾਡੇ ਜੂਨੀਅਰਸ ਜਾਂ ਤੁਹਾਨੂੰ ਪਿਆਰ ਕਰਨ ਵਾਲੇ ਉਹਨਾਂ ਲਈ ਰਸਤਾ ਥੋੜ੍ਹਾ ਪੱਧਰਾ ਹੋ ਜਾਏ ਜੀ। ਥੈਂਕ ਯੂ ਵੈਰੀ ਮੱਚ ਫੋਰ ਸਪੈਰਿੰਗ ਯੋਰ ਟਾਈਮ, ਥੈਂਕ ਯੂ, ਗੋਡ ਬਲੈਸ ਯੂ, ਜਿਉਂਦੇ ਵਾਸਤੇ, ਥੈਂਕ ਯੂ, ਥੈਂਕ ਯੂ ਬ੍ਰਦਰ, ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ, ਧੰਨਵਾਦ।